أعوذ بالله من الشيطان الرجيم بسم الله الرحمن الرحيم هزارون لاکھ کروڑوں درود نبی کریم صلی اللہ علیہ وآلہ وسلم پر اور آپ کی آمد یہ کچھ یہ ہوگا پیجن سے ملک قدیم حکمت کا پھر آج آپ کی خدمت میں لائیو حاضر ہے یہ دوستوں میں اپنے چاہنے والے پیار کرنے والے خصوصاً شہبر اور برون الملک مقیم حضرات شکریہ حضرات تمام اہل شوق اور خصوصاً استاذہ کرام کی خدمت میں سلام پیش کرتا ہوں جی دوستوں اس وقت میں چیمپئن آف دی چیمپئن جناب سلطان سویگیس والے استاد سجاد گجر صاحب خلیل گجر صاحب اور فن کبوتر پرورش شیخوپورہ کا بہت بڑا نام جناب رانا خالد صاحب ہاکی والے ان کی چھت سے آج دوستوں آپ کی خدمت میں لائیو حاضر ہوں تو آج دوستوں کافی ملاقات بھی ہوگی پہلے تو ان کی پنجاب کی تیاری چل رہی ہے بچوں کی تو بچے بیٹھ رہے ہیں تو سوچا کہ میں آپ کو تمام دوستوں کو شوق کروا دوں تو اسی سلسلہ میں چھت پہ ہوں آج دوستوں ہم بات بھی ہوگی رانا خالد صاحب کے ساتھ کافی تو سب سے پہلے میں آپ کو شوق کی طرف لیے چلتا ہوں بچے نکلے ہوئے ہیں اوپر تو میں شوق کرواتا ہوں تقریباً 210 بچے ہیں اوپر ایک یہ تو سامنے بالکل نیچے جی السلام علیکم کیسے بچے صاحب کیا حال ہے جی یہ دیکھیں ماشاء اللہ یہ دوست ماشاء اللہ آج یہاں پہ سارے دوست جمع بھی ہوئے ہیں نہیں نہیں لیا ہاں جی یہ بچے آپ کو دکھائی دے رہے ہیں ماشاء اللہ بہت ہی کمال کے 200 پرفارمنس ہے 3000 بچے ابھی تھوڑی دیر پہلے بیٹھے ہیں تو آج کل تیاری چل رہی ہے ماشاء اللہ یہ چیک کیجیے ماشاء اللہ 200 پنجاب کی تیاری ہے پنجاب چھتر کی یہ دوستو آج میں اس چھت سے آپ کی خدمت میں لائیو حاضر ہوں جس چھت سے دوستو چند دن پہلے پورے پنجاب کو شوق کی دعوت بھی دی گئی ہے اور ماشاء اللہ کچھ گھروں کے ساتھ مقابلے بھی طے ہوئے ہیں ان کے یہ دیکھیں یہ موبائل میں ماشاء اللہ
ਕਹਿੰਦਾ ਡੰਡੇ ਨਾਲ ਪਰਾਂ ਕਰ ਸਾਰਿਆਂ ਨੂੰ जी। चौधरी मारूफ लोगर साहब जी अस्सलाम वालेकुम, जितने दोस्त मुझे सलाम कह रहे हैं जी, तमाम दोस्तों भाइयों को जी वालेकुम अस्सलाम, और उम्मीद करता हूँ तमाम दोस्त कबूतर परवर भाई खैरियत से होंगे। बहुत शुक्रिया जी वीडियो लाइक करने के लिए। ये चेक कीजिए दोस्तों, भाई सजाद शाहज भाई इस्लाम कह रहे हैं तो ये देखे मुझे जी। वालेकुम अस्सलाम बिलाल भाई, क्या हाल है जी? तबीयत से? ये बच्चा माशाल्लाह बैठ गया, ये देखिए ये दोनों आगे पीछे। जी बहुत शुक्रिया जी मरूफ भाई और मिलाल भाई, बहुत शुक्रिया। मामा
ये जी माशाल्लाह बहुत खूबसूरत मनाजर आपको दिखा रहा हूँ शेखुपुरा से। क्या हाल है जी? तो वैसे ठीक है वीरक साहब? ये माशाल्लाह जी आज की गैदरिंग माशाल्लाह। हाँ जी, अच्छा जी, जी माशाल्लाह 200 सेटअप है अल्हम्दुलिल्लाह। वीरक साहब तुसी सुनाओ, तो वैसे ठीक है? चलो माशाल्लाह। ये माशाल्लाह दोस्तों आज कोई बाजी नहीं लगी हुई, आज माशाल्लाह जुम्मे का दिन है, सारे दोस्त ना तो यहाँ पे किसी को इनवाइट किया गया, बस सारे माशाल्लाह शौक ही खातर आज टाइम बन गया है कि सारे दोस्त आज यहाँ पे इकट्ठे हुए हुए हैं माशाल्लाह। सारे शेखी जी माशाल्लाह इंजॉय कर रहे हैं, परिंदे देख रहे हैं। ये बच्चा सामने आ, ये देखिए, ये दोस्तों तकरीबन 4 से 5 बच्चे एक दूसरे के ऊपर नीचे हैं, मेरा ख्याल कुछ जाल से 100 फीट की बुलंदी, 10 बच्चे थे दोस्तों टोटल इनके ऊपर, 10 के 10 सामने थे, तो अभी ये नीचे बिल्कुल 4 बच्चे तो बिल्कुल नीचे हैं, 6 बच्चे ज़रा ऊपर थे माशाल्लाह। क्या परफॉर्मेंस है दोस्तों, ये दोस्तों ट्रेनिंग चल रही है चेतर 2021 के लिए, आगे माशाल्लाह पूरे पंजाब में मुकाबले भी इनके इसी छत ने चैलेंज भी किया हुआ है पूरे पंजाब को, यहाँ से मुकाबले भी तय हो गए हैं माशाल्लाह काफ़ी घरों के साथ। जनाब राणा गुलफाम साहब, अस्सलाम वालेकुम राणा गुलफाम साहब, क्या हाल है जी? तो वैसे ठीक है जी माशाल्लाह। 98 लोग इस वक्त मेरे साथ हैं, और मोहम्मद कदीर बाजवा साहब बहुत शुक्रिया जी, वालेकुम अस्सलाम। खलील अहमद साहब जी क्या हाल है जी? तो वैसे ठीक है। ये देखिए, ये देखिए, ये माशाल्लाह फिटनेस चेक करें दोस्तों माशाल्लाह, अभी ये पक्की फिरते नहीं है। ये देखिए माशाल्लाह, ये दोस्तों दो साहब जो यहाँ पे जमा, जी वालेकुम सलाम ताहिर चीमा साहब, गुल्लू भाई बहुत शुक्रिया जी। ये 200 बच्चे माशाल्लाह, ऊपर वाले भी जो बच्चे हैं वो नीचे आ चुके हैं। ये 200 सेटअप है माशाल्लाह, 110 लोग इस वक्त मेरे साथ आ गए हैं, स्टिल हैं इस वक्त मेरे साथ। राणा गुलफाम जी, जी राणा साहब माशाल्लाह आपको सुना तो रहे हैं और शौक करवा रहे हैं आपके पास से ही।
ਵਿਕਾਸ ਬਾਜਵਾ ਸਾਹਿਬ ਜੀ। ਵਾਲੇਕੁਮ ਅਸਲਾਮ ਵਿਕਾਸ ਬਾਜਵਾ ਸਾਹਿਬ, ਕੀ ਹਾਲ ਹੈ ਜੀ? ਅਮੀਰ ਹਮਜ਼ਾ ਸਾਹਿਬ ਜੀ, ਸ਼ੇਖੂਪੁਰਾ ਸੇ ਅਮੀਰ ਭਾਈ, ਆਬਦ ਭਾਈ, ਬਹੁਤ ਸ਼ੁਕਰੀਆ ਜੀ। ਯੇ ਦੇਖੀਏ, ਯੇ ਇੱਕ ਹੋਰ ਬੱਚਾ ਨੀਚੇ ਨੀਚੇ, ਯੇ ਯੇ ਜੀ ਗਰਮਾ ਗਰਮ ਚਾਏ ਆ ਰਹੀ ਹੈ, ਗੁੜ ਵਾਲੀ। ये बच्चा देखिए, माशा ले बिस्कुट रहने दे। ये चाय बहुत मज़ेदार है। ये देख, ये देख माशाल्लाह माशाल्लाह दोस्तों, देखिए कैसे कमाल बीटे मार के बच्चे बैठे। ਨਹੀਂ ਬਸ ਉਹ ਦਿਓ ਭਾਈ ਸੁਲਤਾਨ ਨੂੰ ਲੈ ਲਓ। ਯੇ ਦੇਖੇ ਮਾਸ਼ਾਅੱਲਾਹ ਆ ਗਿਆ, ਆ ਜਿੱਧਰ ਇੱਧਰ ये देखिए माशाल्लाह, ये पंजवा बच्चा बैठ गया। ਨਹੀਂ ਨਹੀਂ ਆਏ ਜੀ, ਹਾਜੀ ਸਾਹਿਬ ਕੀ ਤਰਫ, ਰਾਣਾ ਖਾਲਸਾ ਸਾਹਿਬ ਕੀ ਤਰਫ, ਇੱਕ ਦੋ ਦਿਨ ਸਵਾਲ ਕਰਤੇ ਹੈ, ਬਾਅਦ ਮੇਂ ਜਬ ਬੱਚੇ ਬੈਠਤੇ ਹੈ ਵੋ ਵੀ ਦਿਖਾਤੇ ਹੈਂ ਆਪਕੋ ਪੰਜਾਬ ਕੀ ਤਿਆਰੀ ਕੈਸੇ ਹੋ ਰਹੀ ਹੈ। ਮੈਂ ਉਂਝ ਨਹੀਂ ਇੰਝ ਨਹੀਂ ਜਾਣਾ, ਯੇ ਜੀ ਹਾਜੀ ਸੁਲਤਾਨ ਗਾਦੀ ਸਾਹਿਬ ਮਾਸ਼ਾਅੱਲਾ, ਸੂਈ ਗੈਸ ਵਾਲੇ ਸ਼ੇਖੂਪੁਰਾ ਦੇ, ਉਸਤਾਦ ਸਜਾਦ ਗੁਜਰ ਸਾਹਿਬ, ਉਸਤਾਦ ਹਮਾਇਓ ਬਰਡ ਪਾਰਟੀ, ਅੱਜ ਮਾਸ਼ਾਅੱਲਾ ਇਹ ਗੈਦਰਿੰਗ ਜਮਾ ਕੋਈ ਖਾਸ ਕੋਈ ਪ੍ਰੋਗਰਾਮ ਸੀ? ਦੋ ਸਾਰੇ ਮਾਸ਼ਾਅੱਲਾ ਰੋਜ਼ਾਨਾ ਇਕੱਠੇ ਹੁੰਦੇ ਨੇ। ਅੱਛਾ, ਰੋਜ਼ ਹੀ ਇੰਜੋਇਮੈਂਟ ਚੱਲਦੇ ਆ, ਮੁਹੱਬਤ ਦਾ ਸ਼ੌਕ ਦਾ ਖੇਲ ਆ। ਇੰਟਰਟੇਨਮੈਂਟ ਹੋ ਜਾਂਦੀ ਹੈ। ਅੱਜ ਮੈਨੂੰ ਬੜੀ ਖੁਸ਼ੀ ਹੋਏਗੀ ਅਗਰ ਤੁਸੀਂ
ਰਾਣਾ ਸਾਹਿਬ ਕਾਹਦੀ ਟੈਨਸ਼ਨ ਕਹਿ ਰਹੇ ਹੋ ਜ਼ਰਾ ਥੋੜ੍ਹਾ ਜਿਹਾ ਦੱਸਣਾ ਮੈਂ ਕਿਹਾ ਮਗਰ ਸਾਹਿਬ ਬੱਚੇ ਬਹਿ ਲੈਣ ਦਿਓ ਟੈਨਸ਼ਨ ਇੰਟਰਵਿਊ ਇਨਸ਼ਾਅੱਲਾ ਘੰਟੇ ਦਾ ਦੇਖ ਜਾਵਾਂਗੇ ਪੂਰਾ ਪੂਰੇ ਘੰਟੇ ਦਾ ਹਾਂਜੀ ਚਲੋ ਪਾਲੇ ਮੰਜੀ ਵਾਲੇ ਦੀ ਕੋਈ ਗੱਲਬਾਤ ਸੁਣ ਲਾ ਪਛਾਣੀ ਮਾਨੀ ਸਾਡੇ ਨਾਲ ਹੀ ਨੇ ਜੀ ਵਸੀਮ ਸ਼ਾਹ ਨੂੰ ਕਾਹਦੀ ਬਹਾਦੁਰ ਸਾਹਿਬ ਜੀ ਹਾਂ ਮੈਂ ਨਵਾਜ਼ ਜੀ जी साहब का चैंपियन जनाब राणा यूसुफ साहब फरुखाबाद से वो जी राणा साहब तबीयत से ठीक है माशाल्लाह कि शौक दे दोबारा इन हो के नहीं है हाल के छुट्टी ते रिजल्ट पुराना ही लगेगा है सही है। अच्छा शाह साहब ने जी शाह साहब की हाल है ये माशाल्लाह बहुत अच्छे इन्होंने जुड़े घर रखे ने ਸ਼ਾਹ ਸਾਹਿਬ ਇੱਥੇ ਕਿੰਨੇ ਉੱਡ ਰਹੇ ਨੇ ਤੁਹਾਡੇ ਚਲੋ ਮਾਸ਼ਾਅੱਲਾ ਸਹੀ ਅਤੇ ਅੱਛੇ ਪਰਿੰਦੇ ਮਾਸ਼ਾਅੱਲਾ ਜੋੜੇ ਰੱਖੇ ਨੇ ਕਾਰ ਅਤੇ ਉਡਾਣ ਵਾਲਿਆਂ ਦਾ ਸ਼ੌਕ ਨਹੀਂ ਕਰਦੇ ਇੱਥੋਂ ਹੀ ਕਰ ਰਹੇ ਹੋ ਚਲੋ ਮਾਸ਼ਾਅੱਲਾ ਅੱਛੀ ਗੱਲ ਹੈ ਹੋਰ ਸ਼ਬਾਦ ਭਾਈ ਸਭ ਏਵਨ ਸ਼ੌਕ ਐਸਾ ਚੱਲ ਰਿਹਾ ਤੁਹਾਡੇ ਫਰੂਕਾਬਾਦ ਬੜੀ ਗਰਮਾ ਗਰਮੀ ਫਰੂਕਾਬਾਦ ਵਿੱਚ ਵੀ ਹਾਂ ਬੜੀ ਜੀ ਅੱਜ ਕੱਲ੍ਹ ਤੁਹਾਨੂੰ ਫਿਰ ਪਤਾ ਸ਼ੌਕ ਦੇ ਦਿਨ ਜੋ ਹੋਏ ਮਲਕ ਸਾਹਿਬ ਇਸ ਤਰ੍ਹਾਂ ਹੀ ਫਿਰ ਜਰਾ ਮਜ਼ੇਦਾਰੀ ਦੇ ਨਾਲ ਗੱਲਾਂ ਬਾਤਾਂ ਹੋਣੀਆਂ ਨੇ ਬੰਦੇ ਫਿਰ ਜੇ ਨਾ ਸ਼ੌਕ ਕਰਦੇ ਨੇ ਚਸਲਬਾਦੀ ਦੇ ਨਾਲ ਇੰਨਾ ਕੁਛ ਵੀ ਨਾ ਹੋਵੇ ਤੇ ਫਿਰ ਤੁਹਾਨੂੰ ਪਤਾ ਸ਼ੌਕ ਦਾ ਮਜ਼ਾ ਵੀ ਨਹੀਂ ਨਾ ਹੁੰਦਾ ਮਲਕ ਸਾਹਿਬ ਸਹੀ ਕੋ ਤੁਹਾਡਾ ਕਹਿੰਦਾ ਹੋਣਾ ਚਾਹੀਦਾ ਕੋਈ ਖੱਟਾ ਮਿੱਠਾ ਹੋਣਾ ਚਾਹੀਦਾ ਬਿਲਕੁਲ ਜੀ ਖੱਟਾ ਮਿੱਠਾ ਹੋਣਾ ਚਾਹੀਦਾ ਸ਼ੌਕ ਵਾਦਾ ਬਿਲਕੁਲ ਬਿਲਕੁਲ अच्छा भाई सजाद शेखुपुरे की गेम कबूतरबाजी मैं दो दो ये दोस्त दो बच्चे तीन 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 ने ये ये देखिए अच्छा 2021 का सीजन माशाल्लाह ਧਮਾਕੇਦਾਰ ਹੀ ਆਇਆ ਕਿ ਹਰ ਬੰਦਾ ਬਾਜ਼ੀਆਂ ਦੇ ਬਾਜ਼ੀਆਂ ਬਾਜ਼ੀਆਂ ਦੇ ਬਾਜ਼ੀਆਂ ਸ਼ੋਕਪੁਰੇ ਦਾ ਸ਼ੋਕ ਇਸਮ ਬਹੁਤ ਅੱਛਾ ਪੰਜਾਬ ਦੇ ਵਿੱਚ ਇਸ ਟਾਈਮ ਸ਼ੋਕਪੁਰੇ ਦੀਆਂ ਚਾਰ ਪੰਜ ਛੱਤਾਂ ਨਾਮਵਰ ਨੇ ਉਹਨੇ ਹੋਣਾ ਵੀ ਚਾਹੀਦਾ ਸਾਡੇ ਜ਼ਿਲ੍ਹੇ ਦਾ ਨਾਂ ਹੈ ਅਤੇ ਅੱਲਾਹ ਪਾਕ ਨੂੰ ਇੱਜ਼ਤ ਵੀ ਦੇ ਇਨ ਸ਼ਾ ਅੱਲਾਹ ਤਾਲਾ ਅਤੇ ਅੱਛਾ ਸ਼ੋਕ ਮਿਲੇਗਾ ਔਰ ਮਜ਼ੀਦ ਵੀ ਜਿਹੜਾ ਸ਼ੋਕਪੁਰੇ ਦੇ ਵਿੱਚ ਜਿਹੜਾ ਬਹੁਤ ਜ਼ਿਆਦਾ ਅੱਛਾ ਸ਼ੋਕ ਹੋ ਰਿਹਾ ਮਾਸ਼ਾਅੱਲਾ ਸਾਰੇ ਕੰਮ ਮੁਸਬਤ ਤਰੀਕੇ ਨਾਲ ਉੱਡ ਰਹੇ ਨੇ ਕੋਈ ਇਖਤਲਾਫਾਤ ਨਹੀਂ ਹੈ ਬੜੀ ਅੱਛੀ ਗੇਮ ਹੋ ਰਹੀ ਹੈ अच्छा भाई सजाद माशाल्लाह किन्नवा बच्चा बह गया ਭਾਈ ਰਾਣਾ ਸਾਹਿਬ ਜਿਹੜਾ ਦੱਸੋ ਇਹ ਜੀ 6ਵਾਂ ਬਹਿ ਗਿਆ ਜੀ 6ਵਾਂ ਬੈਠਾ ਬੱਚਾ ਹਾਂਜੀ ਜੀ ਮਾਸ਼ਾਅੱਲਾ ਮੈਨੇਜਰ ਸਾਹਿਬ ਰਾਣਾ ਸਾਹਿਬ ਤੋਂ ਕਿਉਂ ਕਤਰਾਉਂਦੇ ਹੋ ਤੁਸੀਂ ਸਰ ਸਰ ਨਹੀਂ ਰਾਣਾ ਸਾਹਿਬ ਦਾ ਲੈਣਾ ਜੀ ਜਿਹੜੀ ਗੱਲ ਪੁੱਛੀ ਤਸੱਲੀ ਕਰਕੇ ਜਾ ਹਾਂਜੀ ਮੈਂ ਕਿ ਕਿੰਨਾ ਮੈਂ ਘੰਟੇ ਹਾਏ ਜਿਹੜਾ ਬੱਚੇ ਬਾਲੀ ਸਹੀ ਉਹ ਥੋੜਾ ਜਿਹਾ ਪਰਾਂ ਨੂੰ ਕਰੋ ਅੱਜ ਰਾਣਾ ਸਾਹਿਬ ਜਿਹੜੇ ਤੁਹਾਨੂੰ ਮੁਕੰਮਲ ਤੋਂ ਨਹੀਂ ਮਾਸ਼ਾਅੱਲਾ ਡਾਇਰੈਕਟਰ ਨੇ ਭਾਜੀ ਪੂਰੇ ਕੋਈ ਸਵਾਲ ਬਰੀਡਿੰਗ ਦੇ ਮੁਤਲਕ ਕਰਨਾ ਹੋਏ ਤਾਂ ਇਸ ਟਾਈਮ ਰਾਣਾ ਸਾਹਿਬ ਸੀਨੀਅਰ ਨੇ ਤੁਸੀਂ ਬਕਾਇਦਾ ਕਰ ਸਕਦੇ ਹੋ ਕੋਈ ਐਸਾ ਮਸਲਾ ਨਹੀਂ ਆ ਸਹੀ ਮਾਸ਼ਾ ਅੱਛਾ ਜਵਾਬ ਦੇਣਗੇ ਸਾਡੇ ਇਸ ਇਲਾਕੇ ਵਿੱਚ ਰਾਣਾ ਸਾਹਿਬ ਦਾ ਬਰੀਡਿੰਗ 'ਚ ਨਾਮ ਹੈ ਔਰ ਮਾਸ਼ਾਅੱਲਾ ਸਾਡੇ ਕੋਲ ਤਕਰੀਬਨ ਕੋਈ 60 ਬੱਚਾ ਰਾਣਾ ਸਾਹਿਬ ਦਾ ਰਹਿ ਗਿਆ ਮਾਸ਼ਾਅੱਲਾ ਪੰਜਾਬ ਵਿੱਚ ਪਰਫਾਰਮ ਕਰੇਗਾ ਇਨਸ਼ਾਅੱਲਾ ਤਾਲਾ ਅੱਲਾ ਪਾਕ ਰਹਿਮਤ ਕਰੇ ਮਿਹਨਤ ਕਰਦੇ ਪਏ ਹਾਂ ਕੋਈ ਜੋ ਅੱਲਾ ਪਾਕ ਨੂੰ ਮਨਜ਼ੂਰ ਹੈ ਗਲਤ ਤੇ ਜ਼ੁਬਾਨ 'ਤੇ ਕਦੀ ਲਫ਼ਜ਼ ਆਇਆ ਨਹੀਂ ਅੱਜ ਤੱਕ ਮਿਹਨਤ ਕਰਾਂਗੇ ਅੱਗੋਂ ਜੋ ਅੱਲਾ ਪਾਕ ਬਿਹਤਰ ਕਰੇਗਾ ਇਨਸ਼ਾਅੱਲਾ ਤਾਲਾ ਮਾਸ਼ਾਅੱਲਾ ਐਰ ਕੀ ਪੰਜਾਬ ਪੂਰੇ ਨੂੰ ਤੁਸੀਂ ਚੈਲੰਜ ਕਰਦਾ ਹੈ ਕੀ ਇਰਾਦੇ ਨੇ ਐਰ ਕੀ ਤੁਹਾਡੇ ਸਰ
ਜੀ ਹਨੂੰਮਾਨ ਬਾਟ ਸਾਹਿਬ ਦੇ ਬੜੇ ਭਾਈ ਵੀ ਹਨ ਮੇਰੇ ਅਤੇ ਮਾਸ਼ਾਅੱਲਾ ਇਹ ਸਾਰਾ ਉਹਨਾਂ ਦੀ ਰਹਿਨੁਮਾਈ ਦੇ ਵਿੱਚ ਹੋ ਰਿਹਾ ਜੇ ਅਤੇ ਉਹਨਾਂ ਦਾ ਸ਼ੌਕ ਸੀ ਕਿਉਂਕਿ ਚੇਤਾ ਸਾਡੀ ਕੋਈ ਛੱਤ ਨਹੀਂ ਸੀ ਖੇਲਦੀ ਹੈ ਅਤੇ ਹੁਣ ਦੋ ਇੰਟਰ ਹੋ ਗਈਆਂ ਨੇ ਇੱਕ ਸਾਹ ਦੇ ਮੋਸਮ ਸਾਹਿਬ ਮਾਈ ਬਾਟ ਸਾਹਿਬ ਅਤੇ ਦੂਸਰੀ ਸਾਡੀ ਛੱਤ ਅਤੇ ਇਨ ਸ਼ਾ ਅੱਲਾ ਨੈਕਸਟ ਸੀਜ਼ਨ ਸਾਰੇ ਫਾਰਮੈਟ ਖੇਲਾਂਗੇ ਵਿਸਾਖ ਵੀ ਖੇਲਾਂਗੇ ਜੇਠ ਵੀ ਖੇਲਾਂਗੇ ਉਸ ਵੀ ਚੇਤਰ ਕਿਸੀ ਜੇਠ ਸਾਡਾ ਸ਼ੁਏਬ ਸ਼ਾਲਕੋਟ ਛੱਤ ਤੋਂ ਸਤਾਰ ਮਿੱਠੂ ਲਾਲੀ ਸਾਹਿਬ ਔਰ ਰਘੂਆ ਭਾਈ ਨੇ ਮੇਰੇ ਉਹਨਾਂ ਛੱਤ ਤੋਂ ਨਸਲ ਸਾਹਿਬ ਇਹ ਸਾਡੀਆਂ ਉੱਚਾ ਛੱਤਾਂ ਪੰਜਾਬ 'ਚ ਹੈ ਨੇ ਅਤੇ ਅੱਲਾ ਪਾਕ ਰਹਿਮਤ ਕਰੇਗਾ ਇਨ ਸ਼ਾ ਅੱਲਾ ਬੜਾ ਅੱਛਾ ਰਿਜ਼ਲਟ ਆਏਗਾ ਸਹੀ अच्छा मिठू लाली भाई की गल हो रही थी माशाल्लाह बहुत अच्छे चैंपियन ने तो इस मरतबा बहुत बाजियां लगाई जा रहे हैं कबूतर बाजी तो अलावा अच्छे इंसान भी ने किसी का बुरा नहीं सोचते हैं वो हर शहर के तनकीद हर इंसान से होती है लेकिन मैं तुम वसूख ना कह रहा कि हसन भाई और मिठू करो थोड़ा जे उन्हों का सारी नीयत का किरदार है कबूतर सब कुछ अच्छे होंगे ने दाना पानी सब कुछ अच्छा होंगे ਅੱਲਾ ਪਾਕ ਨੂੰ ਇਜ਼ਤ ਇਸ ਤੋਂ ਦਿੰਦਾ ਕਿ ਕਿਸੇ ਦਾ ਬੁਰਾ ਨਹੀਂ ਸੋਚਦੇ ਹੈ ਅਗਲੇ ਦਿਨ ਤੁਸੀਂ ਅਜੇ ਵੀਡੀਓ ਚੈੱਕ ਕੀਤੀ ਜਿਹੜਾ ਕਬੂਤਰ ਨੂੰ ਮੁਖਾਲਫ ਦਾ ਵਾਪਸ ਕੀਤਾ ਹੈ ਹਾਂਜੀ ਬਿਲਕੁਲ ਇਸ ਤੋਂ ਵੱਡਾ ਆਪਣੇ ਇਨਸਾਨ ਵਾਸਤੇ ਕੀ ਹੋ ਸਕਦਾ ਕਿਉਂਕਿ ਕਬੂਤਰਬਾਜ਼ੀ ਨੂੰ ਇੱਕ ਨਿਆ ਰੰਗ ਦਿੱਤਾ ਕਿ ਕੋਈ ਮੁਖਾਲਫਤ ਨਹੀਂ ਹੈ ਇਹ ਪਿਆਰ ਮੁਹੱਬਤ ਦਾ ਖੇਲ ਹੈ ਕੋਈ ਦਾਵਤ ਨਹੀਂ ਹੈ ਇੱਥੇ ਦੁਸ਼ਮਣੀ ਹੈ ਨਾ ਦਾ ਮਸਲਾ ਬਣ ਜਾਂਦਾ ਹੈ ਇਹ ਸਾਡੇ ਮੋਹਿਨ ਸਾਹਿਬ ਦੇ ਸ਼ਾਗਿਰਦ ਨੇ ਜੀ ਰਾਣਾ ਯੂਸਫ ਸਾਹਿਬ ਮਾਰੋ ਜੀ ਤੇ ਭਾਈ ਨੇ ਸਾਡੇ ਸ਼ੌਕ ਆਪਣੀ ਜਗ੍ਹਾ ਤੇ ਮੁਖਾਲਫਤ ਆਪਣੀ ਜਗ੍ਹਾ ਤੇ ਬਾਬਾ ਵੀਰਕ ਸਾਹਿਬ ਪਿਆਰ ਆਪਣੀ ਜਗ੍ਹਾ ਤੇ ਬਾਬਾ ਵੀਰਕ ਸਾਹਿਬ ਨੇ ਜੀ ਸਹੀ ਇੱਕ ਮੁਸਬਤ ਤਰੀਕੇ ਨਾਲ ਸਾਰੀ ਜ਼ਿੰਦਗੀ ਸ਼ੌਕ ਕੀਤਾ ਮਿਹਰਬਾਨੀ ਜੀ ਤੱਕੀ ਭਾਈ ਖਾਨਕਾ ਡੋਗਰਾਂ ਤੋਂ ਤੁਹਾਨੂੰ ਸਲਾਮ ਕਹਿ ਰਹੇ ਨੇ ਵਾਲੇਕੁਮ ਸਲਾਮ ਅੱਜ ਮੇਰੀ ਗੁਫ਼ਤਗੂ ਵੀ ਹੋਈ ਹੈ ਜੀ ਉਹਨਾਂ ਨੂੰ ਮਾਸ਼ਾਅੱਲਾ ਕੋਈ ਬੈਸਟ ਆਫ ਲੱਕ ਕਹਿ ਰਹੇ ਨੇ ਤੇ ਬੜੇ ਭਾਈ ਨੇ ਸਾਡੇ ਬੜੇ ਅੱਛੇ ਇਨਸਾਨ ਨੇ ਜੀ ਤੱਕੀ ਭਾਈ ਵੀ ਕਹਿੰਦੇ ਤੇ ਅਸੀਂ ਆਵਾਂਗੇ ਤੁਹਾਡੇ ਕੋਲ ਤੱਕ ਆਏ ਨਹੀਂ ਹੈ ਅਤੇ ਅਸੀਂ ਦੋ ਤਿੰਨ ਦਫ਼ਾ ਚਲੇ ਗਏ ਹਾਂ ਬਹੁਤ ਅੱਛੇ ਬੰਦੇ ਨੇ ਸਹੀ ਮਹਿਮਾਨ ਨਵਾਜ਼ ਨੇ ਬਹੁਤ ਅੱਛੇ ਇਨਸਾਨ ਨੇ ਮਾਸ਼ਾਅੱਲਾ ਇੱਕ ਗਰੁੱਪ ਹੁੰਦਾ ਇੱਕ ਟੀਮ ਵਰਕ ਹੁੰਦੀ ਹੈ ਸਾਡੀ ਟੀਮ ਮਾਸ਼ਾਅੱਲਾ ਬਹੁਤ ਅੱਛੀ ਹੈ ਫਾਹਦ ਬਾਜਵਾ ਸਾਹਿਬ ਨੇ ਕਾਜ਼ਮ ਵੀਰਕ ਸ਼ਾਜ਼ਮ ਬਾਜਵਾ ਸਾਹਿਬ ਨੇ ਵਾਹ ਸਾਹਿਬ ਨੇ ਸਾਜਿਦ ਡੋਗਰ ਸਾਹਿਬ ਨੇ ਸੁਲਤਾਨ ਸਾਹਿਬ ਨੇ ਮੈਂ ਆਏ ਹਾਂ ਖਲੀਲ ਗੁੱਜਰ ਸਾਹਿਬ ਨੇ ਤਨਵੀਰ ਡੋਗਰ ਸਾਹਿਬ ਰਾਣਾ ਖਾਲਸ ਸਾਹਿਬ ਇੱਕ ਟੀਮ ਵਰਕ ਹੈ ਸਾਡੀ ਸ਼ੋਪਰੇ ਦੇ ਵਿੱਚ ਬੜੀ ਅੱਛੀ ਟੀਮ ਹੈ ਸਾਡਾ ਕਬੂਤਰਬਾਜ਼ੀ ਤੋਂ ਅੱਛਾ ਬੜਾ ਰਿਲੇਸ਼ਨ ਹੈ ਸਾਰਿਆਂ ਦਾ ਹਾਂ ਸਾਡਾ ਕਬੂਤਰਬਾਜ਼ੀ ਦਾ ਰਿਲੇਸ਼ਨ ਨਹੀਂ ਹੈ ਅਤੇ ਕਬੂਤਰਬਾਜ਼ੀ ਤੋਂ ਹਟ ਕੇ ਹੀ ਹੋਣਾ ਚਾਹੀਦਾ ਵਕਤ ਫਿਰ ਹੀ ਗੁਜ਼ਰਦਾ ਕਬੂਤਰਬਾਜ਼ੀ ਦਾ ਤਾਂ ਕੋਈ ਤਲਕ ਨਹੀਂ ਹੈ ਕਬੂਤਰ ਦੇ ਤਾ ਬੰਦਾ ਰਾਜ਼ ਹੀ ਨਹੀਂ ਦੇ ਤਾ ਬੰਦਾ ਨਾਰਾਜ਼ ਹੈ ਸਾਡਾ 20 ਸਾਲ ਦਾ ਤਲਕ ਫਾਰਗ ਹੈ ਅਤੇ ਕਬੂਤਰਬਾਜ਼ੀ ਤੋਂ ਹਟ ਕੇ ਹੀ ਹੋਣਾ ਚਾਹੀਦਾ ਅਤੇ ਮਾਸ਼ਾਅੱਲਾ ਬੜੀ ਅੱਛੀ ਟੀਮ ਹੈ ਅਤੇ ਪੰਜਾਬ ਵੀ ਸਾਡੇ ਮਿੱਠੂ ਭਾਈ ਨੇ ਹਸਨ ਭਾਈ ਨੇ ਉਸਤਾਦ ਨਵਾਨ ਸਾਹਿਬ ਨੇ ਹੀਰਾ ਨੇ ਲਾੜਾ ਨੇ ਸਾਡੀ ਟੀਮ ਦੇ ਅਤੇ ਸਾਡੀ ਉਹ ਵੀ ਟੀਮ ਬਹੁਤ ਅੱਛੀ ਹੈ ਪੰਜਾਬ ਵਾਲੀ ਵੀ ਉਸਤਾਦ ਸਾਡੇ ਨੇ ਮਾਈ ਵੱਟ ਸਾਹਿਬ ਨੇ ਉਸਤਾਦ ਮੀਰ ਮੁਖਤਿਆਰ ਖਾਨ ਸਾਹਿਬ ਨੇ ਬਹੁਤ ਅੱਛੇ ਦੋਸਤ ਨੇ ਸਾਡੇ ਉਹ ਵੀ ਬੜਾ ਅੱਛਾ ਤਲਕ ਹੈ ਅਤੇ ਇਨਸ਼ਾ ਅੱਲਾ ਤਾਲਾ ਅਗਲੇ ਸਾਲ ਉਸਤਾਦ ਉਹਨਾਂ ਦੀ ਛੱਤ ਵੀ ਇੰਟਰ ਹੋ ਰਹੀ ਜੇ ਪੰਜਾਬ ਵਿੱਚ ਮਾਸ਼ਾਅੱਲਾ ਇਨਸ਼ਾ ਅੱਲਾ ਅੱਛਾ ਰਿਜ਼ਲਟ ਦੇਖਣ ਨੂੰ ਮਿਲੇਗਾ ਅਤੇ ਸਾਡੀ ਟੀਮ ਦੇ ਇਸ ਟਾਈਮ ਜਿਹੜੇ ਮੁਕੰਮਲ ਤੌਰ 'ਤੇ ਸਿਹਰੇ ਨੇ ਅੱਲਾ ਨਜ਼ਰਬਾਦ ਤੋਂ ਬਚਾਏ ਉਖਲੀ ਹਨੂੰਮਾਨ ਬਾਟ ਸਾਹਿਬ ਨੇ ਮਾਸ਼ਾਅੱਲਾ ਜਿਹੜਾ ਸਭ ਦਾ ਸ਼ੋਅ ਕਰਵਾ ਰਹੇ ਨੇ ਅਤੇ ਇਹ ਬੜੀ ਵੱਡੀ ਗੱਲ ਹੁੰਦੀ ਜੇ ਇੱਕ ਇਕੱਲਾ ਇਨਸਾਨ ਲੈ ਕੇ ਤੁਰਿਆ ਹੋਵੇ ਨਹੀਂ ਛੱਤਾਂ ਉਹਨਾਂ ਦੀ ਮਿਹਰਬਾਨੀ ਬਾਕੀ ਇਹ ਸ਼ੌਕ ਇਹਦੇ 'ਚ ਹਾਰ ਜਿੱਤ ਹੁੰਦੀ ਹੈ ਹੌਸਲੇ ਨਾਲ ਜਿਹੜਾ ਹੈ ਨਾ ਜੀ ਗੇਮ ਕਰਨੀ ਚਾਹੀਦੀ ਹਾਰ ਵੀ ਹੁੰਦੀ ਹੈ ਜਿੱਤ ਵੀ ਹੁੰਦੀ ਹੈ ਜਿਹਦੇ 'ਚ ਬਰਦਾਸ਼ਤ ਹੈ ਨਾ ਜੀ ਉਹੀ ਪਲੇਅਰ ਹੈ ਇੱਕ ਮਿੰਟ ਭਾਈ ਸਜਾ ਤੁਹਾਡੇ ਤੋਂ ਮੈਂ ਜ਼ਰਾ ਰਾਣਾ ਸਾਹਿਬ ਵਾਲੇ ਇੱਕ ਸਵਾਲ ਹੈ ਸਿਰਫ ਇੱਕ ਸਵਾਲ ਹੈ ਰਾਣਾ ਸਾਹਿਬ ਯਕੀਨ ਮੰਨੋ ਬਹੁਤ ਸ਼ੁਕਰੀਆ ਰਾਣਾ ਸਾਹਿਬ ਤੁਹਾਨੂੰ ਡਿਸਟਰਬ ਤਾਂ ਨਹੀਂ ਮੈਂ ਕੀਤਾ ਨਹੀਂ ਨਹੀਂ ਮੈਂ ਬੱਚੇ ਜ਼ਰਾ ਬਹਿ ਲੈਣ ਦੇ ਫਿਰ ਨਹੀਂ ਸਿਰਫ ਇੱਕ ਸਵਾਲ ਤਰੀਕ ਨਹੀਂ ਪੈ ਰਹੀ ਇੱਕ ਸਵਾਲ ਹੈ ਬੱਚੇ ਬੈਂਦੇ ਰਹਿਣਗੇ ਜੀ ਬੱਚੇ ਬੈਂਦੇ ਰਹਿਣ ਅੱਲਾਹ ਤਾਲਾ ਖੈਰ ਕਰੇ ਬ੍ਰੀਡਿੰਗ ਦਾ ਪੁੱਛੋ ਜੀ ਨਹੀਂ ਨਹੀਂ ਮੈਂ ਅੱਛਾ ਰਾਣਾ ਸਾਹਿਬ ਮਾਸ਼ਾਅੱਲਾ ਇਹ ਉਹ ਗਰੁੱਪ ਮੈਂ ਵੇਖਿਆ ਕਿ ਮਾਸ਼ਾਅੱਲਾ ਆਪਣੀ ਜ਼ਿੰਦਗੀ ਦੇ ਵਿੱਚ ਕਿ ਮਾਸ਼ਾਅੱਲਾ ਬੜੇ ਬੜੇ ਗਰੁੱਪ ਨੇ ਮਾਸ਼ਾਅੱਲਾ ਗਰਮੀ 'ਚ ਅਲਹਮਦੁਲਿਲਾ ਇਸ ਗਰੁੱਪ ਦਾ ਜੋੜ ਕੋਈ ਨਹੀਂ ਅੱਲਾਹ ਪਾ ਕੇ ਇਸੇ ਤਰ੍ਹਾਂ ਹੀ ਰੱਖੇ ਬੜੀ ਮਿਹਨਤ ਹੈ ਅੱਛਾ ਇਹ ਮਾਸ਼ਾਅੱਲਾ ਇੱਥੇ ਗੈਦਰਿੰਗ ਵੇਖ ਇੱਕ ਦੂਜੇ ਨਾਲ ਮਜ਼ਾਕ ਵੀ ਚੱਲਦਾ ਹੈ ਜਦੋਂ ਪੈਸੇ ਵੀ ਲੱਗਦੇ ਨੇ ਕੋਈ ਅਨਬਨ ਬਣਦੇ ਨੇ ਇਹ ਗਰੁੱਪ 'ਚ ਫਿੱਟ ਕਿਉਂ ਨਹੀਂ ਪੈਂਦੀ ਸਾਡਾ ਨਾ ਮਤਲਬ ਕਬੂਤਰਾਂ ਵਾਲਾ ਤੱਲਕ ਹੀ ਨਹੀਂ ਹੈ ਕਿਸੇ ਦਾ ਵੀ ਹੈ ਜਿੰਨੀ ਸਾਡੀ ਟੀਮ ਹੈ ਨਾ ਜੀ ਰਾਣਾ ਯੂਸਫ ਹੈ ਬਾਬਰ ਹੈ ਖਲੀਲ ਹੈ ਸ਼ਾਦ ਸੁਲਤਾਨ ਭਾਈ ਨੇ ਸਾਡਾ ਕਿਸੇ ਦਾ ਵੀ ਕਬੂਤਰਾਂ ਵਾਲਾ ਤੱਲਕ ਨਹੀਂ ਹੈ ਜਿਹੜਾ ਵੀ ਇੱਕ ਦੂਸਰੇ ਨੂੰ ਦੇ ਲੈ ਕੋਈ ਟੈਨਸ਼ਨ ਨਹੀਂ ਹੈ ਕਿਸੇ ਜਿੱਥੇ ਵੀ ਸ਼ੌਕ ਹੋਵੇ ਜੀ ਇਹ ਡੱਬਿਆਂ ਡੱਬੇ ਬੱਚੇ ਭਰ ਕੇ ਸੁੱਟ ਦਿੰਦੇ ਨੇ ਉਸੇ ਟਾਈਮ ਸਾਰੀ ਟੀਮ
ਇਸ ਕਰਕੇ ਸਾਡਾ ਅੱਜ ਤੱਕ ਫਿਕਰ ਪਿਆਜ ਨਹੀਂ, ਕਬੂਤਰਾਂ ਤੱਲਕ ਹੁੰਦਾ ਤਾਂ ਸ਼ਾਇਦ ਖਤਮ ਹੋ ਜਾਂਦਾ। 20 ਸਾਲ ਮਲਕ ਸਾਹਿਬ ਇੱਕ ਜ਼ਿੰਦਗੀ ਦਾ ਹਿੱਸਾ ਹੁੰਦਾ ਹੈ, 20 ਸਾਲ ਤੋਂ ਸਾਰੀ ਟੀਮ ਸਾਡੀ ਇਕੱਠੀ ਅੱਜ ਤੱਕ ਮਾਸ਼ਾਅੱਲਾ। ਕਦੀ ਕਿਸੇ ਕੋਈ ਮੁਖਾਲਫਾ ਨਹੀਂ, ਜਿੱਥੇ ਵੀ ਸ਼ੌਕ ਕੀਤਾ ਹੈ ਬਾਈਪਾਸ ਕੀਤਾ ਸਾਨੇ ਇਕੱਠਾ ਕੀਤਾ ਜੀ, ਉਸ ਤੋਂ ਬਾਅਦ ਇੱਥੇ ਆ ਗਏ ਮਾਸ਼ਾਅੱਲਾ ਸਾਰੇ ਸਾਹਮਣੇ ਤੁਹਾਡੇ ਬੈਠੇ ਨੇ ਸਹੀ, ਕੋਈ ਵੀ ਇਹਨਾਂ 'ਚੋਂ ਮਿਸ ਨਹੀਂ ਆਇਆ ਜੀ, ਅਗਰ ਵਕਤੀ ਤੌਰ 'ਤੇ ਕੋਈ ਨਹੀਂ ਵੀ ਹੈਗਾ ਲੇਕਿਨ ਤੁਹਾਡੇ ਨਾਲ ਹੀ ਹੈ ਜੀ। ਮਾਸ਼ਾਅੱਲਾ, ਨਹੀਂ ਬੜਾ ਅੱਛਾ ਜਵਾਬ ਦਿੱਤਾ ਮਾਸ਼ਾਅੱਲਾ। ਅਤੇ ਮਾਸ਼ਾਅੱਲਾ ਰਾਣਾ ਖਾਲਸਾ ਸਾਹਿਬ 200 ਹਾਕੀ ਵਾਲੇ ਉਹ ਪਲੇਅਰ ਨੇ, ਇਹ ਮੀਡੀਆ ਤੋਂ ਛੁਪੇ ਰਹਿੰਦੇ ਦੇਖ ਰਹੇ ਹੋ ਤੁਸੀਂ ਕੈਸਾ ਮਜ਼ਾਕ ਕਰ ਰਹੇ ਨੇ, ਇਹ ਮਾਸ਼ਾਅੱਲਾ ਇਹਨਾਂ ਦੇ ਮੈਂ ਪਰਿੰਦੇ ਬਜ਼ਾਤੇ ਖੁਦ ਮੈਂ ਬੜਾ ਵੱਡਾ ਫੈਨ ਹਾਂ ਤਕਰੀਬਨ 12-13 ਸਾਲਾਂ ਤੋਂ, ਲੇਕਿਨ ਅੱਜ ਤੱਕ ਇਹਨੇ ਮੈਨੂੰ ਵਿਖਾਏ ਨਹੀਂ, ਇਨਸ਼ਾਅੱਲਾ ਹਕੀਕਤ ਹੈ ਇਸ ਗੱਲ ਅੱਲਾ ਸ਼ਾਹਦ ਗਵਾਹ ਹੈ। ਅਤੇ ਮੈਂ ਬੜਾ ਵੱਡਾ ਫੈਨ ਹਾਂ ਇਹਨਾਂ ਦਾ ਮਾਸ਼ਾਅੱਲਾ। ਦੋਸਤੋ ਕਬੂਤਰ ਮੈਂ ਦੋਸਤਾਂ ਅੱਗੇ ਮੈਂ ਦੱਸਣਾ ਜਾ ਰਿਹਾ ਕਿ ਦੋਸਤੋ ਰਾਣਾ ਖਾਲਸਾ ਸਾਹਿਬ ਦੇ ਕਬੂਤਰ ਮੈਂ ਦੇਖੇ ਨੇ ਕਿ ਜਦੋਂ ਲੋਕਾਂ ਦੇ 5 ਵਜੇ ਬੈਠੇ ਨੇ ਇਹਨਾਂ ਦਾ 6 ਵਜੇ ਜ਼ਰੂਰ ਬੈਠਾ ਜੇਠ ਦੇ ਵਿੱਚ, 47 ਟੈਂਪਰੇਚਰ ਹੋਵੇ, 49 ਹੋਵੇ, 50 ਟੈਂਪਰੇਚਰ ਹੋਵੇ, ਮਾਸ਼ਾਅੱਲਾ ਇਹਨਾਂ ਦੇ ਬਹੁਤ ਅੱਛੇ ਬੈਠੇ ਨੇ। ਅਤੇ ਇਨਸ਼ਾਅੱਲਾ ਦੋਸਤ ਜਲਦੀ ਇਹਨਾਂ ਦੇ ਘਰ ਜਾਵਾਂਗੇ, ਇਨਸ਼ਾਅੱਲਾ ਸ਼ੌਕ ਕਰਾਵਾਂਗੇ। ਇਨਸ਼ਾਅੱਲਾ ਮੋਸਟ ਵੈਲਕਮ ਆਓ ਜੀ ਮਲਕ ਸਾਹਿਬ ਜੀ, ਮਰਜ਼ੀ ਬੜੀ ਖੁਸ਼ੀ ਹੋਏਗੀ ਜੀ। ਭਾਈ ਨੁਮਾਨ ਦੀ ਗੱਲ ਹੋ ਰਹੀ ਸੀ ਮਾਸ਼ਾਅੱਲਾ। ਅੱਛਾ ਮਾਸ਼ਾਅੱਲਾ ਬੜੀਆਂ ਬੜੀਆਂ ਬਰੀਡਾਂ ਬਣਾਉਂਦੇ ਨੇ ਉਸਤਾਦ ਮਾਸ਼ਾਅੱਲਾ, ਤੁਹਾਡੇ ਨੇ ਇੱਕ ਨਾ ਮੈਂ ਸਮਝਦਾ ਕਿ ਇੱਕ ਹੁੰਦਾ ਨਾ ਬੰਦਾ ਪਰਸਨੈਲਿਟੀ ਕ੍ਰੀਏਟਰ ਹੁੰਦਾ, ਉਹ ਮਾਸ਼ਾਅੱਲਾ ਮੈਂ ਦੇਖਿਆ ਕਬੂਤਰਬਾਜ਼ੀ 'ਚ ਕਬੂਤਰ ਕ੍ਰੀਏਟਰ ਨੇ ਮਾਸ਼ਾਅੱਲਾ। ਕਬੂਤਰ 'ਚ ਕਬੂਤਰ ਬਣਾ ਸਕਦੇ ਨੇ, ਮੈਂ ਯਕੀਨ ਮੈਨੂੰ ਵੇਖਿਆ ਹੈ ਕਿ ਕਬੂਤਰ ਤੁਹਾਨੂੰ ਸੇਮ ਬਣਾਉਣਾ ਡੱਬ ਵਾਲਾ, ਇੱਕ ਫਾਰ ਐਗਜ਼ਾਮਪਲ ਮਿਸਾਲ ਦੇ ਰਿਹਾ ਕਿ ਡੱਬ ਵਾਲੀ ਵਾਹਦੇ ਨੇ ਲੇਕਿਨ ਉਹ ਡੱਬ ਵਾਲਾ ਉਹਦਾ ਮਾਂ ਪਿਓ ਨਹੀਂ ਹੋਏਗਾ, ਇੱਕ ਗੱਲ ਕਰਨਾ ਕਿ ਮਾਸ਼ਾਅੱਲਾ ਉਹ ਇਸ ਤਰ੍ਹਾਂ ਕ੍ਰੀਏਟ ਕਰਦੇ ਨੇ। ਅੱਛਾ ਹੁਣ ਤੁਹਾਡੇ ਕੋਲ ਉਹਨਾਂ ਦਾ ਕੋਈ ਹੈ ਪਰਿੰਦਾ ਅਤੇ ਬੱਚਾ ਕੋਈ ਹੈ ਤਾਂ ਉਹਦਾ ਸ਼ੌਕ ਕਰਵਾ ਦਿਓ, ਤਾਂ ਕਿ ਨੁਮਾਨ ਭਾਈ ਵਾਲਾ 1-2 ਮੰਗਵਾ ਲਓ ਜਿਹੜੇ ਤੁਹਾਨੂੰ ਬਹੁਤ ਪਸੰਦ ਨੇ। ਅੱਛਾ 1-2 ਉੱਤੇ ਵੀ ਹੋਣਗੇ। ਅੱਛਾ ਹੁਣ ਉਹਨਾਂ ਦੇ 1-2 ਉੱਤੇ ਨੇ ਮਾਸ਼ਾਅੱਲਾ। ਸਾਡੀ ਬਰੀਡਿੰਗ ਜਿਹੜੇ ਘਰ ਜੋੜੇ ਵਗੈਰਾ ਨੇ ਮੇਰੇ ਘਰ ਸਾਰੇ ਭਾਈ ਨੁਮਾਨ ਦੇ ਨੇ ਅਤੇ ਕੁਛ ਰਾਣਾ ਸਾਹਿਬ ਦੇ ਕਬੂਤਰ ਨੇ, ਅਤੇ ਭਾਈ ਨੁਮਾਨ ਖੁਦ ਆ ਕੇ ਜੋੜੇ ਵੀ ਲਾ ਕੇ ਗਏ ਨੇ, ਉਹਦੇ ਬੱਚੇ ਬੜੇ ਅੱਛੇ ਨਿਕਲੇ ਨੇ, ਖੁਦ ਬੱਚੇ ਨੇ ਸਿਲੈਕਸ਼ਨ ਕੀਤੀ ਹੈ। ਕਿਧਰੋਂ ਆ ਰਿਹਾ? ਅੱਛਾ ਸਜਾਦ ਭਾਈ ਮਾਸ਼ਾਅੱਲਾ ਬੜੀਆਂ ਚੈਂਪੀਅਨਸ਼ਿਪਾਂ ਤੁਸੀਂ ਆਪਣੇ ਨਾਂ ਕੀਤੀਆਂ ਨੇ, ਅਤੇ ਪਹਿਲੀ ਜਿਹੜੀ ਗੱਡੀ ਸਾਡੇ ਜ਼ਿਲ੍ਹੇ ਸ਼ੇਖੂਪੁਰਾ ਜ਼ਿਲ੍ਹਾ ਨਨਕਾਣਾ ਸਾਹਿਬ ਦੀ ਉੜੀ ਸੀ ਮਹਿਰਾਨ ਕਾਰ, ਉਹ ਵੀ ਮਾਸ਼ਾਅੱਲਾ ਪਹਿਲਾ ਹੀ ਟਾਈਟਲ ਤੁਸੀਂ ਜਿੱਤਿਆ ਸੀ, ਅਤੇ ਮਾਸ਼ਾਅੱਲਾ ਹੁਣ ਤੱਕ ਜਿੱਤਦੇ 91 ਘੰਟੇ 46 ਮਿੰਟ ਵੀ 7 ਕਬੂਤਰਾਂ ਨਾਲ ਬਣਾਏ ਨੇ ਮਾਸ਼ਾਅੱਲਾ, ਇੰਨੀਆਂ ਤੁਸੀਂ ਚੈਂਪੀਅਨਸ਼ਿਪਾਂ ਵੇਖ, ਤੁਹਾਨੂੰ ਕਿਹੜੀ ਜ਼ਿਆਦਾ ਤੁਹਾਨੂੰ ਅੱਛੀ ਲੱਗੀ ਸੀ? 91 ਘੰਟੇ 46 ਮਿੰਟ ਵਾਲੀ। ਦੇਖੋ ਰਿਕਾਰਡ ਜਿਹੜੇ ਨਾ ਉਹ ਬਣਦੇ ਨੇ, ਅਤੇ ਹੁਣ ਅਸੀਂ ਅੱਜ ਗੱਲ ਕਰੀਏ ਕਿ ਸਾਡੇ ਬੜੇ ਮੁਤਮਿਨ ਸਾਂ, ਜਦੋਂ 5 ਵਜੇ ਕਬੂਤਰ ਨਜ਼ਰ ਨਹੀਂ ਸੀ ਆ ਰਹੇ ਤਾਂ ਬਹੁਤ ਜ਼ਿਆਦਾ ਪਰੇਸ਼ਾਨ ਸੀ। ਅੱਛਾ ਟੈਨਸ਼ਨ ਦਾ ਸ਼ਿਕਾਰ ਵੀ ਸੀ ਰਾਣਾ ਸਾਹਿਬ ਵੀ, ਜ਼ਹਿਰੀ ਗੱਲ ਹੈ ਜ਼ਹਿਰੀ ਗੱਲ ਹੈ ਕਬੂਤਰ ਨਜ਼ਰ ਨਹੀਂ ਸੀ ਆ ਰਹੇ ਆ। ਅੱਛਾ ਅਤੇ ਸੁਬਾਹ ਤੋਂ ਕਬੂਤਰ 1 ਵਜੇ ਨਜ਼ਰ ਆਇਆ, 5 ਵਜੇ ਤੋਂ ਬਾਅਦ ਕਬੂਤਰ ਸ਼ੋਅ ਹੋਏ, ਅਤੇ 5 ਵਜੇ ਤੱਕ ਕਬੂਤਰ ਨਜ਼ਰ ਨਾ ਆਉਣਾ ਜ਼ਹਿਰੀ ਗੱਲ ਹੈ, ਫਿਰ ਥੋੜ੍ਹੀ ਬਹੁਤੀ ਤਾਂ ਬੰਦੇ ਨੂੰ ਬਣ ਜਾਂਦੀ ਹੈ ਅਤੇ ਮੌਸਮ ਦੀ ਖਰਾਬੀ ਉੱਤੇ ਬਣ ਗਈ ਜਾਂ ਕੀ ਚੱਕਰ ਬਣਿਆ, ਕਹਿੰਦਾ ਕਬੂਤਰ ਨਿਕਲਣਾ ਚਾਹੀਦਾ 2-3 ਵਜੇ ਤੋਂ ਬਾਅਦ, ਅਤੇ ਉਹ ਅੱਲਾਹ ਤਾਲਾ ਦੀ ਬੜੀ ਖਾਸ ਰਹਿਮਤ ਹੋਈ ਹੈ, ਅਤੇ ਮਾਸ਼ਾਅੱਲਾ ਗਰਮੀ ਦੇ ਵਿੱਚ ਜੀ ਅੱਛਾ ਰਿਜ਼ਲਟ ਆਇਆ, ਅਤੇ ਇਹ ਸਾਰਾ ਜਿਹੜਾ ਹੁੰਦਾ ਨਾ ਇਹ ਦੋਸਤਾਂ ਦਾ ਇੱਕ ਟੀਮ ਵਰਕ ਹੁੰਦਾ, ਇਹ ਇਕੱਲੇ ਇਨਸਾਨ ਦੀ ਮਿਹਨਤ ਨਹੀਂ ਹੁੰਦੀ ਹੈ, ਮੇਰੇ ਪਿੱਛੇ ਮੇਰੀ ਪੂਰੀ ਟੀਮ ਹੈ, ਇੱਕ ਫਿਲਮ ਬਣਦੀ ਹੈ ਨਾ ਉਹਦੇ ਪਿੱਛੇ ਰਾਈਟਰ ਹੁੰਦਾ ਗਾਇਕਾਰ ਹੁੰਦਾ, ਮੇਰੇ ਪਿੱਛੇ ਟੀਮ ਹੈ, ਮੈਂ ਜਿਹੜਾ ਅਕੇਲਾ ਬੰਦਾ ਤਾਂ ਬੇਕਾਰ ਹੈ, ਅਤੇ ਮੈਂ ਅਗਰ ਇਸ ਮੰਜ਼ਿਲ 'ਤੇ ਪਹੁੰਚਿਆ ਤਾਂ ਮੈਂ ਇੱਕ ਟੀਮ ਦੀ ਵਜ੍ਹਾ ਤੋਂ ਕਰੋ, ਮੁਖਲਸ ਦੋਸਤਾਂ ਦੀ ਵਜ੍ਹਾ ਤੋਂ, ਅੱਛੇ ਦੋਸਤਾਂ ਦੀ ਵਜ੍ਹਾ ਤੋਂ, ਖਾਸ ਤੌਰ 'ਤੇ ਰਾਣਾ ਖਾਲਸਾ ਸਾਹਿਬ, ਸੁਲਤਾਨ ਸਾਹਿਬ, ਮੇਰੇ ਕਬੂਤਰਬਾਜ਼ੀ ਦੇ ਕੈਰੀਅਰ ਦੇ ਵਿੱਚ ਇਹਨਾਂ ਨੇ ਮੇਰਾ ਬਹੁਤ ਜ਼ਿਆਦਾ ਸਾਥ ਦਿੱਤਾ ਜਿਹੜਾ ਮੈਂ ਸਾਰੀ ਜ਼ਿੰਦਗੀ ਨਹੀਂ ਭੁੱਲ ਸਕਦਾ। ਸਹੀ। ਉਸ ਤੋਂ ਬਾਅਦ ਜੀਵਨ ਮਾਨ ਸਾਹਿਬ, ਬਾਟ ਸਾਹਿਬ ਨੇ 2 ਸਾਲ ਤਕਰੀਬਨ ਅਟੈਚਮੈਂਟ ਪਹਿਲੇ ਵੀ ਤਲਕ ਹੈ ਸੀ, ਅਤੇ ਉਹ ਬਹੁਤ ਜ਼ਿਆਦਾ ਸਾਥ ਦਿੱਤੇ, ਹੁਣ ਕਬੂਤਰ ਬਹੁਤ ਜ਼ਿਆਦਾ ਦਿੱਤੇ ਨੇ, ਬਰੀਡਿੰਗ ਵਿੱਚ ਘਰ ਬਹੁਤ ਅੱਛੇ ਕਬੂਤਰ ਨੇ ਉਹਨਾਂ ਦੇ, ਔਰ ਇਨਸ਼ਾਅੱਲਾ ਨੈਕਸਟ ਸੀਜ਼ਨ ਜਿਹੜਾ ਆਏਗਾ ਅੱਛਾ ਸ਼ੌਕ ਤੁਹਾਨੂੰ ਦੇਖਣ ਨੂੰ ਮਿਲੇਗਾ। ਅੱਛਾ ਮਾਸ਼ਾਅੱਲਾ ਨੁਮਾਨ ਭੱਟ ਸਾਹਿਬ ਦੇ ਤੁਸੀਂ ਸ਼ਾਗਿਰਦ ਜਦੋਂ ਹੋਏ ਉਹਨਾਂ ਦੇ, ਉਸਤਾਦ ਮਾਈ ਭੱਟ ਸਾਹਿਬ ਇੱਕੋ ਹੀ ਗੱਲ ਹੈ ਨਾ ਉਹਨਾਂ ਦੀਆਂ, ਉਹਨਾਂ ਦੇ ਅਤੇ ਕੀ ਗੱਲਬਾਤ ਦੇਖੀ ਸੀ, ਤੁਹਾਨੂੰ ਕਿਹੜੀ ਚੀਜ਼ ਉਹਨਾਂ 'ਚ ਅੱਛੀ ਲੱਗੀ ਸੀ ਜਦੋਂ ਤੁਸੀਂ ਹੋਏ ਹੋ ਅਤੇ ਹੁਣ ਤੱਕ ਤੁਹਾਨੂੰ? ਫਸਟ ਮੁਲਾਕਾਤ 2006 'ਚ ਕਜ਼ਨ ਨੇ ਜ਼ਾਹਦ ਭੱਟ ਸਾਹਿਬ, ਅਤੇ ਉਸਤਾਦ ਹੁਣੀ ਉਦੋਂ ਗੋਦਾਮ 'ਚ ਬੈਠਦੇ ਸੀ, ਅਤੇ ਉਦੋਂ ਪਹਿਲੀ ਮੁਲਾਕਾਤ ਹੋਈ ਸੀ ਉਹਨਾਂ ਨਾਲ, ਮੈਂ ਪਹਿਲੀ ਮੁਲਾਕਾਤ 'ਚ ਜ਼ਿਹਨ ਬਣਾ ਲਿਆ ਸੀ ਅਗਰ ਆਪਣੀ ਜ਼ਿੰਦਗੀ 'ਚ ਸ਼ਰੀਰ ਹੋਇਆ ਤਾਂ ਉਸਤਾਦ ਮਾਈ ਭੱਟ ਸਾਹਿਬ ਦੇ,
ਮਾਸ਼ਾਅੱਲਾ ਕੋਈ ਐਡੇ ਕੱਚੇ ਇਨਸਾਨ ਨੇ ਕਿ ਅਸੀਂ ਮਾਲਕ ਦੀਨ ਸਾਹਿਬ ਤੁਹਾਨੂੰ ਬਿਆਨ ਨਹੀਂ ਕਰ ਸਕਦੇ ਆ ਅੱਲਾਹ ਪਾਕ ਨਜ਼ਰੇ ਬਦ ਤੋਂ ਬਚਾਏ ਸਾਡੇ ਉਸਤਾਦ ਮੁਹਤਰਮ ਨੂੰ ਅਤੇ ਅਸੀਂ ਉਹਨਾਂ ਦੀ ਵਜ੍ਹਾ 'ਤੇ ਸਾਰਾ ਸ਼ੋਕ ਕਰਦੇ ਪਏ ਹਾਂ ਉਹ ਉਹਨਾਂ ਦੀ ਰਹਿਮਤ ਅਤੇ ਉਹਨਾਂ ਦੀ ਕਰਮ ਨੂੰ ਆ ਜਾਈਏ ਅਤੇ ਅੱਲਾਹ ਪਾਕ ਸਲਾਮਤ ਸਾਰੀ ਜ਼ਿੰਦਗੀ ਸਾਡੇ 'ਤੇ ਰੱਖੇ ਸਾਡਾ ਉਹਨਾਂ ਨਾਲ ਕਬੂਤਰਾਂ ਦਾ ਵੀ ਕੋਈ ਰਿਲੇਸ਼ਨ ਨਹੀਂ ਜੇ ਰਿਹਾ ਹੈਗਾ ਹੁਣ ਇਸ ਵਕਤ ਹਨੂੰਮਾਨ ਵਟਸਐਪ ਸਕੇ ਭਰਾਵਾਂ ਨਹੀਂ ਸਾਡੇ ਜੀ ਉਹਨਾਂ ਕਬੂਤਰਾਂ ਦਾ ਕੋਈ ਤਲਕ ਨਹੀਂ ਇੰਨਾ ਪਿਆਰ ਮੁਹੱਬਤ ਅਤੇ ਉਸਤਾਦ ਉਹਨਾਂ ਨਾਲ ਵੀ ਬਹੁਤ ਹੀ ਜ਼ਿਆਦਾ ਫੈਮਿਲੀ ਰਿਲੇਸ਼ਨ ਹੈ ਉਹਨਾਂ ਦੇ ਬੇਟੇ ਜਾਣਦੇ ਨੇ ਉਹ ਜਾਣਦੇ ਨੇ ਅਤੇ ਅਲਹਮਦੁਲਿਲਾ ਜਦੋਂ ਕਬੂਤਰਾਂ ਦਾ ਰਿਲੇਸ਼ਨ ਨਹੀਂ ਰਹੇਗਾ ਤਾਂ ਫਿਰ ਤੁਹਾਡਾ ਤਲਕ ਥੋੜ੍ਹਾ ਟਾਈਮ ਗੁਜ਼ਰੇਗਾ ਮਾਸ਼ਾਅੱਲਾ ਮੈਂ ਦੇਖਿਆ ਵੀ ਕਿ ਤੁਹਾਡਾ ਉਸਤਾਦੀ ਵਾਲਾ ਉਸਤਾਦੀ ਸ਼ਗਿਰਦੀ ਵਾਲਾ ਤਲਕ ਨਹੀਂ ਹੈਗਾ ਮੈਂ ਤੁਹਾਡਾ ਮਜ਼ਾਕ ਵੀ ਦੇਖਿਆ ਅੱਲਾਹ ਤਾਲਾ ਇਸੇ ਤਰ੍ਹਾਂ ਖੁਸ਼ ਰਹੋ ਅਤੇ ਬਹੁਤ ਅੱਛੀ ਗੱਲ ਹੈ ਅੱਛਾ ਇਹ ਮਾਸ਼ਾਅੱਲਾ ਬਹੁਤ ਅੱਛੀਆਂ ਬਰੀਡਾਂ ਬਣਾਈਆਂ ਤੁਹਾਡੇ ਉਸਤਾਦ ਨੇ ਤੁਹਾਨੂੰ ਅੱਛੀ ਕਿਹੜੀ ਲੱਗਦੀ ਹੈ ਜਿਹੜੀ ਦਿਲ ਨੂੰ ਲੱਗਦੀ ਮਾਸ਼ਾਅੱਲਾ ਮੈਨੂੰ ਜੀ ਦੋ ਉਹਨਾਂ ਦੀਆਂ ਬਰੀਡਾਂ ਜਿਹੜੀਆਂ ਨੇ ਬਹੁਤ ਜ਼ਿਆਦਾ ਦਿਲ ਨੂੰ ਲੱਗਦੀਆਂ ਨੇ ਇੱਕ ਉਹਨਾਂ ਦੇ 14 ਨੰਬਰ ਨੇ ਗੋਲਡਨ ਕਬੂਤਰ ਨੇ ਸਫੈਦ ਅੱਛਾ ਦੂਸਰੇ ਨੂੰ 1.25 ਲੱਖ 1.25 ਲੱਖ ਵਾਲੀ ਬਰੀਡ ਦੇ ਜੋੜੇ ਕੋਈ ਨਹੀਂ ਆ ਤਕਰੀਬਨ ਮੇਰੇ ਕੋਲ 8 ਨੇ 8 ਨੇ ਹਾਂ 1.25 ਲੱਖ ਵਾਲੀ ਬਰੀਡ ਦੇ ਵਿੱਚ ਜੋੜੇ ਲਾਏ ਨੇ ਅਤੇ 14 ਨੰਬਰ ਕਬੂਤਰ ਜਿਹੜੇ ਨੇ ਉਹਨਾਂ ਦੇ ਦੇਖੋ ਜੀ ਗੱਲ ਉਹ ਕਰਨੀ ਚਾਹੀਦੀ ਜਿਹੜੇ ਤੁਹਾਡੇ ਕੋਲ ਰਿਜ਼ਲਟ ਹੋਏ 7:21 ਮਿੰਟ 'ਤੇ ਬੈਠਾ ਸੀ ਸਾਡਾ ਜਦੋਂ 91 ਘੰਟੇ ਬਣੇ ਨੇ 46 ਮਿੰਟ ਸੱਚਾ ਅਕਾਲ ਜਦੋਂ 91 ਘੰਟੇ ਬਣੇ ਉਹ ਟੀਮ ਦਾ ਹਿੱਸਾ ਸੀ ਉਹ ਕਬੂਤਰ ਸਹੀ ਮਾਸ਼ਾਅੱਲਾ ਹਾਂ ਅਤੇ ਉਸ ਬਰੀਡ 'ਚ ਵੀ 2-3 ਜੋੜੇ ਲੱਗੇ ਹੋਏ ਨੇ ਸਾਡੇ ਕੋਲ ਗੋਲਡਨ ਕਬੂਤਰ ਨਾਲੇ ਉਹ ਬਹੁਤ ਇੰਟਰਨੈਸ਼ਨਲ ਕਾਰੀਗਰ ਨੇ ਮਾਨ ਸਾਹਿਬ ਵੈਸੇ ਕਬੂਤਰਾਂ ਦਾ ਸ਼ੋਅ ਕਰਵਾਉਂਦੇ ਨੇ ਕਿ ਬੜੇ ਬੜੇ ਅੱਛੇ ਉਸਤਾਦਾ ਕਰਾਮ ਰਿਸਪੈਕਟੇਬਲ ਉਸਤਾਦਾ ਕਰਾਮ ਨੇ ਉਹਨਾਂ ਨੂੰ ਵੀ ਸਮਝ ਨਹੀਂ ਆਉਂਦੀ ਬਾਜ਼ ਦਫ਼ਾ ਕਿ ਇਹ ਕਿੱਥੋਂ ਨੁਮਾਨ ਵਟ ਸਾਹਿਬ ਨੇ ਬਣਾਇਆ ਕਿ ਕਿੱਥੋਂ ਕੱਢ ਕੇ ਕੀ ਕੀਤਾ ਕੀ ਕੀਤਾ ਠੀਕ ਹੈ ਕਿ ਨਹੀਂ ਉਹ ਨਾਸੀਆਂ ਜਿਹੜਾ ਬਲੇ ਬਣਾ ਲੈਂਦੇ ਨੇ ਹਾਂਜੀ ਹਾਂਜੀ ਬੰਦੇ ਕਹਿੰਦੇ ਨੇ ਕਿਆ ਬਾਤ ਹੈ ਡੱਬ ਵਾਲੇ ਕਬੂਤਰ ਬੜੇ ਖੂਬਸੂਰਤ ਨੇ ਬਾਪ ਉਹਨਾਂ ਦਾ ਨਾਸੀ ਵਾਲਾ ਹੁੰਦਾ ਲਾਲ ਪਰੀ ਵੀ ਉਹਨਾਂ ਨੇ ਨਾਸੀ ਵਾਲੇ 'ਚ ਬਣਾ ਲਏ ਗੱਲ ਇੰਜ ਕਿ ਉਹਨਾਂ ਬਹੁਤ ਜ਼ਿਆਦਾ ਕਾਬਲੀਅਤ ਅਤੇ ਇਹ 'ਚ ਕੋਈ ਸ਼ੱਕ ਨਹੀਂ ਹੈ ਕਿਆ ਬਾਤ ਹੈ ਅੱਛਾ ਲਾਈ ਲਾਈ ਮਾੜੀ ਛੇੜ ਉਹ ਮਹਿਮਾਨ ਨਵਾਜ਼ ਵੀ ਨੇ ਇੱਥੇ ਇੱਥੇ ਹਾਂਜੀ ਨੂੰ ਹੋਇਆ ਅੱਛਾ ਭਾਈ ਸਜਾਦ ਮਾਸ਼ਾਅੱਲਾ ਪੂਰੇ ਪੰਜਾਬ 'ਚ ਮਾਸ਼ਾਅੱਲਾ ਸ਼ੌਕ ਕਰ ਰਹੇ ਨੇ ਤੁਹਾਡੀ ਪਾਰਟੀ ਸ਼ੌਕ ਕਰ ਰਹੀ ਹੈ ਅਤੇ ਤੁਹਾਨੂੰ ਕਿੰਝ ਲੱਗਦਾ ਕਿਸ ਤਰ੍ਹਾਂ ਲੱਗਦਾ ਹੈਗਾ ਇਨਸ਼ਾਅੱਲਾ ਤਾਲਾ ਜੀ ਅੱਲਾਹ ਪਾਕ ਦੇ ਹੁਕਮ ਨਾਲ ਵਿਨ ਕਰਾਂਗੇ ਔਰ ਸਾਡੀ ਪਾਰਟੀ ਬਹੁਤ ਹੀ ਅੱਛਾ ਰਿਜ਼ਲਟ ਦੇਗੀ ਬੜਾ ਅੱਛਾ ਰਿਜ਼ਲਟ ਆਏਗਾ ਉਸਤਾਦ ਮਿੱਠੂ ਆਲਰੇਡੀ ਉਹ ਤਾਂ ਗੇਮ ਦੇ ਵਿੱਚ ਹੀ ਇੰਨੀ ਅੱਲਾਹ ਪਾਕ ਇੱਜ਼ਤ ਦੇ ਰਿਹਾ ਇਨਸ਼ਾਅੱਲਾ ਇਸ ਸਾਲ ਵੀ ਦੇਗਾ ਹਾਂ ਸਾਡੇ ਸਕੇ ਭਰਾਵਾਂ ਨੇ ਬਾਅਦ ਲੋਕ ਕਹਿੰਦੇ ਕੁ ਇਖਤਲਾਫਾਤ ਅਤੇ ਮੈਂ ਉਹਨਾਂ ਨੂੰ ਬਤਾਉਣਾ ਚਾਹੁੰਦਾ ਕਿ ਇਨਸ਼ਾਅੱਲਾ ਤਾਲਾ ਅਭੀ ਵੀ 22 ਸਾਲ ਦੇ ਦੋਸਤ ਇਕੱਠੇ ਨੇ ਸਾਰੇ ਜੇ ਇਖਤਲਾਫਾਤ ਨਹੀਂ ਆਏ ਤਾਂ ਮਿੱਠੂ ਭਾਈ 'ਚ ਵੀ ਨਹੀਂ ਹੋਣਗੇ ਇਨਸ਼ਾਅੱਲਾ ਤਾਲਾ ਸਾਰੀ ਜ਼ਿੰਦਗੀ ਉਹ ਤਾਂ ਖੈਰ ਇਨਸਾਨ ਵੀ ਬੜੇ ਅੱਛੇ ਨੇ ਮੇਰਾ ਤਾਂ ਸ਼ੁਕਰ ਮਜ਼ਾਕ ਵੀ ਉਹਨਾਂ ਨਾਲ ਹੈ ਅਤੇ ਬਾਅਦ ਸ਼ੋਕਰੇ ਸਾਡੇ ਵਿੱਚ ਕਹਿੰਦੇ ਜੀ ਉਹਨਾਂ ਦਾ ਇਖਤਲਾਫਾਤ ਬਣ ਗਏ ਨੇ ਆਪਸ 'ਚ ਜਾਂ ਲੜਾਈ ਝਗੜਾ ਹੋ ਗਿਆ ਅਤੇ ਅਸੀਂ ਕੋਈ ਗੱਲ ਨਹੀਂ ਹੈ ਸਾਡੇ ਭਾਈ ਨੇ ਬੜੇ ਅਤੇ ਇਨਸ਼ਾਅੱਲਾ ਰਹਿਣਗੇ ਸਾਰੀ ਜ਼ਿੰਦਗੀ ਸਹੀ ਅੱਛਾ ਜਿਹੜੇ ਉਹ 'ਚ ਵਾਈਟ ਕਬੂਤਰ ਸਨ ਵਾਈਟ ਮੇ ਵੀ ਗੋਲਡਨ ਕਬੂਤਰ ਸਨ ਨੁਮਾਨ ਬਾਈ ਦੇ ਜਿਹੜੇ ਸੀ ਉਹ ਜਿਹੜਾ ਮੈਂ 7 ਵਜੇ ਅਗਲੇ ਦਿਨ ਵੀ ਮੇਰਾ ਖਿਆਲ ਸ਼ਾਮ ਨੂੰ ਬੈਠਾ ਸੀ ਰਾਤ ਰਹਿ ਕੇ ਆਇਆ ਸੁਬਾਹ ਤੋਂ ਬਾਈ 'ਚ ਫਿਰ ਅਗਲੇ ਦਿਨ ਬੈਠਾ ਛੇੜ ਲਾਉਂਦੇ ਸਵਾ ਤੈਨੂੰ ਹੀ ਆ ਹੁਣ ਹੀ ਬੈਠਾ ਅੱਛਾ ਜਿੱਦਣ ਇੱਕ ਦਿਨ ਉਸਤਾਦ ਹੁਣੀ ਕਹਿੰਦੇ ਸੀ ਕਿ ਲੈ ਮੈਂ ਆਇਆ ਤੇਰੇ ਕੋ ਪਤਾ ਨਹੀਂ ਕੋਈ ਬਾਜ਼ੀ ਸੀ ਤੁਹਾਡੀ ਕੋਈ ਕਬੂਤਰ ਸਾਹਮਣ 'ਚ ਮਸਲਾ ਸੀ ਤੁਹਾਨੂੰ ਹਾਂਜੀ ਹਾਂਜੀ ਉਹ ਕੀ ਵਜ੍ਹਾ ਹੈ ਹਾਲਾਂਕਿ ਦੋ ਨਹੀਂ ਸੀ ਕ੍ਰਾਸ ਕਰਦੇ ਆ ਅੱਛਾ ਅਤੇ ਇੱਕ 12:30 ਵਜੇ ਨਿਕਲਦੇ ਸੀ 2 ਵਜੇ ਤੱਕ ਬੈਠ ਜਾਂਦੇ ਸੀ ਅੱਛਾ ਅਤੇ ਉਹ ਸਮਝ ਨਹੀਂ ਸੀ ਆ ਰਹੀ ਹੈ ਕਿ ਕੀ ਵਜ੍ਹਾ ਕਬੂਤਰ ਵੀ ਠੀਕ ਸੀ ਫਿੱਟ ਸੀ ਅਤੇ ਫਿਰ ਮੈਂ ਉਸਤਾਦਾ ਕਰਾਮ ਨੂੰ ਫੋਨ ਕੀਤਾ ਉਹਨਾਂ ਕਿਹਾ ਯਾਰ ਜੇ ਸੁਬਾਹ ਮੇਰੇ ਕੋਲ ਟਾਈਮ ਹੋਇਆ ਤਾਂ ਮੈਂ ਜ਼ਰੂਰ ਆਵਾਂਗਾ ਅਤੇ ਸੁਬਾਹ ਮੈਂ ਇਹ ਛੱਤ 'ਤੇ ਬੈਠਾ ਹੀ ਸੀ ਅਤੇ ਉਸਤਾਦ ਨੂੰ ਫੋਨ ਕੀਤਾ ਮੈਂ ਕਿਹਾ ਉਸਤਾਦ ਵੀ ਆ ਰਹੀ ਨਹੀਂ ਕਹਿੰਦਾ ਯਾਰ ਮੈਂ ਗੁਜਰਾਂ ਮੈਂ ਅਤੇ ਫਿਰ ਨਾ 2-3 ਘੰਟੇ ਤੱਕ ਨਿਕਲਣਾ ਉਸਤਾਦ ਨੇ ਛੱਤ ਥੱਲੇ ਸਨ ਅੱਛਾ ਅਤੇ ਅਚਾਨਕ ਗੁੱਸੇ ਆਈ ਮੈਂ ਪਰੇਸ਼ਾਨ ਹੋ ਗਿਆ ਮੈਂ ਕਿਹਾ ਜੀ ਤੁਸੀਂ ਤਾਂ ਗੁਜਰਾਂ ਵਾਲੇ ਸੋ ਪੁੱਤਰ ਹੁਣ ਤੂੰ ਬੁਲਾਇਆ ਤਾਂ ਮੈਂ ਪਹੁੰਚਿਆ ਨਾ ਅੱਛਾ ਅਤੇ ਫਿਰ ਉਹ ਆਏ ਮਾਸ਼ਾਅੱਲਾ ਸਾਰਾ ਦਿਨ ਰਹੇ ਅਤੇ 78 ਘੰਟੇ ਕੁਛ ਮਿੰਟ ਬਣੇ ਸੀ ਅਗਲੇ ਦਿਨ ਮਾਸ਼ਾਅੱਲਾ 78 ਘੰਟੇ ਹਾਂਜੀ ਉਹ ਹੀ ਕਬੂਤਰ ਨੇ ਸ਼ਾਮ ਤੱਕ ਚਲੇ ਗਏ ਸੀ ਸਿਰਫ ਉਹਨਾਂ ਦੇ ਆਉਣ ਨਾਲ ਹੀ ਬਸ ਉਸਤਾਦਾ ਕਰਾਮ ਦੀ ਰਹਿਮਤ ਹੁੰਦੀ ਹੈ ਨਾਲੇ ਜਿਹੜੇ ਇਨਸਾਨਾਂ ਨੇ ਆਪਣੇ ਉਸਤਾਦਾ ਕਰਾਮ ਦਾ ਅਦਬ ਕੀਤਾ ਹੋਵੇ ਰਿਸਪੈਕਟ ਕੀਤੀ ਹੋਵੇ ਉਹ ਕਿਸੇ ਵੀ ਮੈਦਾਨ 'ਚ ਨਾਕਾਮ ਨਹੀਂ ਹੁੰਦੇ ਆ ਹਾਰ ਜਿੱਤ ਗੇਮ ਦਾ ਹਿੱਸਾ ਹੈ ਆਪਣੇ ਉਸਤਾਦਾਂ ਦੀ ਇੱਜ਼ਤ ਕਰੋ ਆਪਣੇ ਮੁਖਾਲਫ ਦੇ ਉਸਤਾਦਾਂ ਦੀ ਵੀ ਇੱਜ਼ਤ ਕਰੋ ਉਸਤਾਦ ਨੂੰ ਹਮੇਸ਼ਾ ਇੱਜ਼ਤ ਦੇਣੀ ਚਾਹੀਦੀ ਹੈ ਚਾਹੇ ਤੁਹਾਡਾ ਉਸਤਾਦ ਹੈ ਚਾਹੇ ਤੁਹਾਡੇ ਮੁਖਾਲਫਾਂ ਦਾ ਉਸਤਾਦ ਸਹੀ ਮਾਸ਼ਾਅੱਲਾ ਔਰ ਇਨਸ਼ਾਅੱਲਾ ਤਾਲਾ ਸ਼ੋਕਰੇ ਸ਼ੌਕ ਨੂੰ ਲੈ ਕੇ ਚੱਲਾਂਗੇ ਜੀ ਸਾਡੇ ਅੰਦਰ ਕੋਈ ਦਾਵਤ ਕੋਈ ਮੁਖਾਲਫਤ ਨਹੀਂ ਹੈ ਔਰ ਯਕਜਾਂ ਸ਼ੌਕ ਹੋਏਗਾ ਸ਼ੋਕਰੇ ਦਾ ਅੱਛਾ ਸ਼ੌਕ ਹੋਏਗਾ ਔਰ ਮੁਸਬਤ ਤਰੀਕੇ ਨਾਲ ਸ਼ੌਕ ਕਰਵਾਵਾਂਗੇ ਸਾਰਿਆਂ ਦੇ ਸਹੀ ਸੁਲਤਾਨ ਸਾਹਿਬ ਵੀ ਬੈਠੇ ਜੀ ਹਾਈ ਸਾਹਿਬ ਮਾਸ਼ਾਅੱਲਾ ਨਾ ਤਾਂ ਹਾਈ ਸਾਹਿਬ ਤੁਹਾਡਾ ਹੀ ਚੱਲਦਾ ਸੁਲਤਾਨ ਸਵੀ ਗੈਸ ਵਾਲੇ
ਮਾਸ਼ਾਅੱਲਾ ਅਸੀਂ ਜਿੱਥੇ ਮਰਜ਼ੀ ਚੱਲੀਏ ਜੀ ਸਰਤਾਜ ਸਾਹਿਬ ਤੇ ਸਰਤਾਜ ਸਾਹਿਬ ਹੀ ਨੇ ਜੀ। ਅੱਛਾ ਮਾਸ਼ਾਅੱਲਾ ਤੁਸੀਂ ਚੈਂਪੀਅਨ ਆਫ ਦੀ ਚੈਂਪੀਅਨ ਦਾ ਵੀ ਟਾਈਟਲ ਤੁਸੀਂ ਆਪਣੇ ਨਾਮ ਕੀਤਾ ਜੀ ਨਨਕਾਣੇ ਸ਼ੇਖੂਪੁਰੇ ਦਾ ਜੀ। ਦੋ ਦਫਾ ਲਗਾਤਾਰ। ਤੀਸਰੀ ਦਫਾ ਇਹ ਹੋਇਆ ਕਿ ਜੀ ਅਸੀਂ ਹੁਣ ਡਾਇਆ ਹੀ ਨਹੀਂ। ਨਹੀਂ ਨਨਕਾਣੇ ਵਾਲੇ, ਨਨਕਾਣੇ ਵਾਲੇ ਨਹੀਂ ਡਾਇਆ। ਅੱਛਾ ਨਨਕਾਣਾ ਸਾਹਿਬ ਵਾਲਾ ਸੀ। ਦੋ ਕੱਪ ਹੁੰਦੇ ਚੇਤਰ ਦੇ। ਅੱਛਾ ਚੇਤਰ ਦੇ ਦੋ ਕੱਪ ਸਨ। ਮੈਂ 17 18 ਸੀ ਕਿ 18 19 ਸੀ, ਮੈਨੂੰ ਕਨਫਰਮ ਨਹੀਂ। 17 18 ਹੋ ਸਕਦਾ, 17 18 ਸੀ ਮੇਰਾ ਖਿਆਲ ਆ। ਤੇ ਉਹਦੇ ਬੱਚਿਆਂ ਦੀ ਕੀ ਪਰਫਾਰਮੈਂਸ ਰਹੀ ਸੀ? ਹਾਂ ਦੋਵੇਂ ਕੱਪ ਜਿਵੇਂ ਨਹੀਂ ਕੀਤੇ ਸੀ ਪੁਰਾਣੇ, ਮੈਨੂੰ ਪ੍ਰੋਗਰੈਸ ਤੇ ਯਾਦ ਨਹੀਂ ਕੀ ਰਿਪੋਰਟ ਸੀ ਕਿ ਐਵਰੇਜ ਦਾ ਕੀ ਸੂਰਤ ਹਾਲ ਸੀ, ਲੇਕਿਨ ਦੋਵੇਂ ਕੱਪ ਵੀ ਨਹੀਂ ਕੀਤੇ ਸੀ 17 ਵੀ 18। ਅੱਛਾ ਭਾਈ ਸਜਾਦ, ਜਿਹੜੀ ਆਪਣੇ ਕੋਲ ਮਾਸ਼ਾਅੱਲਾ ਜਦੋਂ ਅਸੀਂ ਪਹਿਲੀ ਗੱਡੀ ਉਡਾਈ ਸੀ ਉਦੋਂ ਤੋਂ ਕਬੂਤਰਾਂ ਵਾਲੇ ਲੋਕਾਂ ਦਾ ਕੋਈ ਕਿਸੇ ਦਾ ਵੀ ਰੁਝਾਨ ਸ਼ਾਮ ਵਾਲ ਨਹੀਂ ਸੀ ਹੁੰਦਾ, 11 12 1 ਵਜੇ ਕਬੂਤਰ ਪੂਰੇ ਹੋ ਜਾਂਦੇ ਸਨ। ਅਤੇ ਮੇਰਾ ਖਿਆਲ ਜਿਹੜਾ ਐਂਡ ਵਾਲੇ ਨੰਬਰ 'ਤੇ ਵੀ ਆਇਆ ਸੀ ਉਦੋਂ ਮੈਨੂੰ ਯਾਦ ਕੋਈ 43 ਘੰਟੇ ਦੀ ਉਹਦੀ ਟੋਟਲ 4 ਦਿਨ ਦੀ ਐਵਰੇਜ ਸੀ। ਲੇਕਿਨ ਮਾਸ਼ਾਅੱਲਾ ਤੁਹਾਡੇ ਕਬੂਤਰਾਂ ਵਿੱਚ ਬਹੁਤ ਅੱਛੇ ਪਰਫਾਰਮ, ਉਦੋਂ ਵੀ ਤੁਸੀਂ ਸ਼ਾਮ ਉੱਡੇ ਸੀ, ਉਹਦਾ ਤੁਹਾਡਾ ਇੱਕ ਬੈਸਟ ਕਬੂਤਰ ਉੱਡਿਆ ਸੀ ਸਲਾਰਾ, ਜਿਹਦਾ ਭਾਈ ਸੁਲਤਾਨ ਦੱਸ ਰਹੇ ਨੇ, ਉਸ ਕਬੂਤਰ ਦੇ ਬਾਰੇ ਥੋੜ੍ਹਾ ਤੁਸੀਂ ਦੱਸੋ ਹਾਂ ਕੀ ਪਰਫਾਰਮੈਂਸ ਰਹੀ ਹੈ? ਅਤੇ ਕਬੂਤਰ ਸਾਡੇ ਕੈਰੀਅਰ ਦਾ ਇੱਕ ਯਾਦਗਾਰ ਕਬੂਤਰ ਜੇ। ਅੱਛਾ। ਅਤੇ ਇੱਕ ਦਿਨ ਅੰਧੇਰੀ ਆ ਗਈ ਅਤੇ ਸ਼ਾਮ ਦਾ ਟਾਈਮ 7 ਵਜੇ ਦਾ, ਅੰਧੇਰੀ ਬੜੀ ਜ਼ਿਆਦਾ ਸੀ ਅਤੇ ਬਾਈ ਤੋਂ ਤਕਰੀਬਨ 6 ਦਿਨ ਪਹਿਲੇ ਖਲੀਲ ਸੀ ਖੜ੍ਹਾ ਥੱਲੇ, ਮੈਂ ਕਿਹਾ ਅਗਰ ਖਲੀਲ ਕਬੂਤਰ ਆ ਗਿਆ ਨਾ ਤਾਂ ਅਸੀਂ ਇਨਸ਼ਾਅੱਲਾ ਤਾਲਾ ਵਿਨ ਕਰ ਜਾਵਾਂਗੇ। ਇੰਨੀ ਫਾਈਨਲ ਫਿਰਤਾ ਲਈ ਹਾਂ, ਇੰਨੀ ਦੇਰੀ 7:45 ਦਾ ਟਾਈਮ ਸੀ ਸ਼ਾਮ ਦਾ, ਸ਼ਾਮ ਫਾਈਨਲ ਫਿਰਤਾ ਵਾਲੇ ਦਿਨ ਕਬੂਤਰ ਤਾਂ ਸ਼ੋਅ ਹੋ ਗਿਆ। ਫਾਈਨਲ ਫਿਰਤਾ ਨੇ, ਫਾਈਨਲ ਫਿਰਤਾ ਵਾਲੇ ਦਿਨ ਸਾਡਾ ਕੱਟ ਸੀ ਉਸ ਦਿਨ ਕੱਪ ਦੇ ਮੁਤਲਕ, ਉਹ ਜਿਹੜਾ ਡੋਗਰ ਨਹੀਂ ਸੀ ਹੈਗਾ, ਹਾਂਜੀ ਆਪਣਾ ਸਲੀਮਕੋਟ ਤੋਂ ਸਾਹਮਣੇ ਕਿਹੜਾ ਹੈਗਾ, ਸਲੀਮਕੋਟ ਤੋਂ ਮਜੀਦ ਡੋਗਰ, ਮਜੀਦ ਡੋਗਰ ਕੋ ਕੱਟ ਸੀ। ਅੱਛਾ ਅੱਛਾ। ਤੇ ਮੈਨੂੰ ਉੱਥੋਂ ਸਜਾਦ ਦਾ ਫੋਨ ਆਇਆ ਵੀ ਆਪਣਾ ਸਲਾਰਾ ਬੈਠ, 7:50 ਦਾ, 7:50 ਮਿੰਟ ਦਾ, ਮਾਸ਼ਾਅੱਲਾ ਅਗਲੇ ਦਿਨ ਉਹਦੇ ਉੱਪਰ ਲੋਕ ਬੈਠਦਾ ਸੀ 2:30 ਵਜੇ ਤੇ ਇੱਕ ਦਿਨ ਬੈਠਦਾ ਸ਼ਾਮ ਦੇ ਟਾਈਮ, ਸ਼ਾਮ ਨੂੰ, ਯਾਨੀ ਇੱਕ ਦਿਨ 2:30 ਵਜੇ ਬੈਠ ਗਿਆ, ਇੱਕ ਦਿਨ ਸ਼ਾਮ ਦੇ ਸ਼ਾਮ ਨੂੰ ਬੈਠ ਗਿਆ। ਔਰ ਬੜੇ ਲੋਕਾਂ ਦੇ ਸ਼ਕੋ ਸ਼ਬਾਰ ਸੀ, ਉਹਦਾ ਰੰਗ ਵੀ ਗਹਿਰਾ ਕਰਾਇਆ ਗਿਆ ਸੀ। ਅੱਛਾ। ਬਕਾਇਦਾ ਲਾਹੌਰੋਂ ਵੀ ਬੰਦੇ ਆਏ ਸੀ ਕਿ ਯਾਰ ਇੰਨੀ ਟੈਂਪਰੇਚਰ ਦੇ ਵਿੱਚ ਲਾਹੌਰ 'ਚ ਵੀ ਕਬੂਤਰ ਜਿਹੜੇ ਵੱਡੇ ਲੇਟ ਨਹੀਂ ਬਹਿ ਰਹੇ, ਕਬੂਤਰ ਇਕੱਲਾ ਹੀ ਉੱਡ ਰਹੇ ਆ, ਇਕੱਲਾ ਹੀ ਕਬੂਤਰ ਹੀ ਨਾ ਉੱਡ ਰਿਹਾ, ਕੀ ਵਜ੍ਹਾ? ਅਤੇ ਬਾਅਦ ਕਿਸੇ ਕਬੂਤਰ ਵਿੱਚ ਬਹੁਤ ਜ਼ਿਆਦਾ ਹੌਸਲਾ ਹੁੰਦਾ, ਬਹੁਤ ਦਲੇਰ ਕਬੂਤਰ ਸੀ, ਬਹੁਤ ਜ਼ਿਆਦਾ ਹਾਈਟ ਸੀ ਉਸ ਕਬੂਤਰ ਦੀ, ਔਰ ਉਹ ਕਬੂਤਰ ਨੂੰ ਬਚਪਨ ਤੋਂ ਉੱਡਣ ਦਾ ਬਹੁਤ ਜ਼ਿਆਦਾ ਸ਼ੌਕ ਸੀ। ਸਹੀ। ਉਹ ਕਬੂਤਰ ਬਿਮਾਰ ਵੀ ਹੋ ਗਿਆ ਸੀ ਕਹਿੰਦੇ? ਉਹਦੀ ਖਰਾਬੀ ਥੋੜ੍ਹੀ ਜਿਹੀ ਆਈ ਅਤੇ ਫਿਰ ਅਸੀਂ ਬਰੀਡਿੰਗ ਵਾਸਤੇ ਵਾਪਸ ਲੈ ਕੇ ਸਮਝਾਉਂਦੇ ਹਾਂ। ਸਹੀ। ਮਾਸ਼ਾਅੱਲਾ। ਜੋੜੇ ਲੱਖਾਂ। ਮਾਸ਼ਾਅੱਲਾ। ਉਸ ਕਬੂਤਰ ਦੀ ਮੇਰੇ ਖਿਆਲ 2012 ਦੀ ਗੱਲ ਹੈ, 2012 ਦੀ ਗੱਲ ਹੈ, 9 ਸਾਲ ਇਕੱਲੇ ਕਬੂਤਰ ਤੋਂ ਗੱਡੀ ਜਿੱਤ ਲਈ, ਗੱਡੀ ਜਿੱਤੀ। ਮਾਸ਼ਾਅੱਲਾ ਅੱਜ ਵੀ ਤੁਹਾਡੇ ਅੱਗੇ ਗੱਲਾਂ ਉਹਦੀਆਂ ਤਾਜ਼ਾ ਨੇ ਇੰਜ ਜਿਵੇਂ ਕੱਲ ਦੀ ਗੱਲ ਹੈ। ਹਾਂ, 12 ਘੰਟੇ 13 ਦੀ ਜ਼ਰੂਰਤ ਹੁੰਦੀ ਸੀ ਅਤੇ ਉਹ ਵਿੱਚ ਇਨ ਕਰ ਦਿੰਦਾ ਸੀ ਗੇਮ ਦੇ, ਅਤੇ ਬੜਾ ਵੱਡਾ ਆਨਰ ਹੁੰਦਾ ਹੈ, ਅਤੇ ਐਸੇ ਪਰਿੰਦੇ ਕਿੱਥੇ ਸਾਰੀ ਜ਼ਿੰਦਗੀ ਭੁੱਲਦੇ ਨੇ, ਬਹੁਤ ਆਊਟ ਕਲਾਸ ਪਰਿੰਦਾ। ਆਇਆ ਕੋਈ ਬੱਚਾ ਥੱਲੇ ਕਿ ਨਹੀਂ? ਮੈਂ ਨਾ ਇੱਕ ਦਿਨ ਨੁਮਾਨ ਭਾਈ ਦਾ ਨਹੀਂ, ਉਹ ਜੇ ਉਹ ਬਹਿ ਗਏ ਨੇ, ਉਹ ਦੂਸਰਾ ਨੁਮਾਨ ਨੇ ਸਲੇਟਾ ਕੈਸਾ ਲੱਗਿਆ ਦਾ ਸ਼ੌਕ ਤੁਹਾਨੂੰ? ਬਹੁਤ ਅੱਛਾ ਲੱਗ ਰਿਹਾ ਜੀ। ਜਦੋਂ ਤੁਸੀਂ ਸ਼ਾਗਿਰਦ ਹੋਏ ਸੀ ਤੇ ਮਾਸ਼ਾਅੱਲਾ ਹੁਣ ਕੋਈ ਤੁਹਾਨੂੰ ਬਿਹਤਰੀ ਵੀ ਆਈ ਹੈ? ਬੜੀ ਜ਼ਿਆਦਾ ਆਈ ਹੈ। ਬੜੀ ਜ਼ਿਆਦਾ ਆਈ ਹੈ। ਖੁੱਲ ਕੇ ਗੱਲ ਕਰੋ, ਕੋਈ ਨਹੀਂ ਖੁੱਲ ਕੇ ਕਰਨ ਦੇ ਮਾਸਾ ਸਾਹਿਬ ਹੈ ਧਿਆਨ ਕਰੋ ਨਾ, ਹੁਣ ਸਤਾਦਾ ਸਾਹਮਣੇ ਕੀ ਖੁੱਲ ਕੇ ਗੱਲ ਕਰੀਏ। ਉਸ ਤੋਂ ਬੜਾ ਬੜਾ ਸੁਣ ਕੀ ਗੱਲ ਸੁਣਾਓ, ਛੱਤ ਦੀ ਤਿਆਰੀ ਚੱਲਣ ਦੀ ਹੈ? ਹਾਂ ਜੀ, ਚੱਲਣ ਦੀ ਹੈ। ਚਲੀਏ ਭਾਈ ਸਜਾਦ, ਇੱਕ ਦੋ ਬੱਚਿਆਂ ਦਾ ਉੱਥੇ ਸ਼ੌਕ ਕਰਾ ਦਈਏ, ਇੱਕ ਦੋ ਬੱਚਿਆਂ ਦਾ ਸਿਰਫ ਭਾਈ ਨੁਮਾਨ ਵਾਲੇ ਜੀ। ਦੋਸਤ ਵੀ ਮਾਪੋ ਜੀ ਸਿਆਲਕੋਟ ਸਵੀਟ ਵਾਲੇ ਉਸਤਾਦ ਨੁਮਾਨ ਭੱਟ ਸਾਹਿਬ, ਉਸਤਾਦ ਹਮਾਇਓ ਭੱਟ ਸਾਹਿਬ, ਫੁੱਲੇ ਕਬੂਤਰ ਕਰੀਮ ਦਾ ਬਹੁਤ ਬੜਾ ਨਾਮ ਹੈ। ਇਹ ਛੱਤ ਹੈ ਦੋਸਤੋ, ਮਾਸ਼ਾਅੱਲਾ।
ਦਰਵਾਜ਼ਾ ਖੋਲ੍ਹ ये जी माशाल्लाह ये वो छत है जिससे पंजाब पूरे को चैलेंज किया गया, शौक की दावत दी गई माशाल्लाह। मैं आपको बताता चलूँ, ये गुंजानाबाद इलाका है, ये देखिए घरों की लाइटें ऑन है आपको, ये नहीं कि आउटसाइड पे छत है। केड़ा बच्चा हूँ बैठा पीली करिया लाल है लाल, ये बच्चा दोस्तों अभी बैठा है, फिटनेस चेक करें माशाल्लाह। अच्छा सिद्धार्थ भाई पहले दोस्तों ये बच्चा है केड़ा ते उस्ताद हूँ ना ब्रीड है जी। अच्छा फिरोजपुरी। अच्छा माशाल्लाह फिरोजपुरी टैडी माशाल्लाह फिरोजपुरी और टैडी ठीक हो गया। पहले आइज़ का ज़रा शौक करवा दो माशाल्लाह जी। ये राणा साहब वाले ने ना जी जी माशाल्लाह। राणा साहब जरा इन्हें दसन गए परफॉर्मेंस। राणा साहब जरा आओ जी मलिक साहब, इधर पहले कुंदा का कुंदा खोलो जरा ऐसा, ये देखिए माशाल्लाह जी। अली नवाज साहब जी सऊदीया से मेरे साथ हैं, बहुत शुक्रिया जी। अकमल गुजर साहब वालेकुम अस्सलाम जी, ग्रेट उस्ताद सजाद गुजर साहब फ्रॉम शेखुपुरा, बिल्कुल जी सजाद गुजर साहब। ये बच्चा माशाल्लाह जी फिरोजपुरी और टैडी का क्रॉस है, माशाल्लाह। अच्छा राणा साहब माशाल्लाह क्रॉस तुसी बड़ा अच्छा करवाया है जी जी, इहदा की रिजल्ट है इहदा? बहुत अच्छा रिजल्ट आया जी इहदा, भाई जिहड़ा सी जी उदों जेड च पहले दिन मेरी 7:30 बैठा जी, दूसरे दिन टाइम बार 8:22 ते बैठा सी जी, 8:22 मिनटां दा ठीक हो गया इहदा भाई सी जी जी, बिल्कुल ठीक हो गया 8:22 मिनट ते बिल्कुल बचा फिर जी जी, वड्डा जेड च जी सही ठीक हो गया जेठ के बच्चे माशाल्लाह 8:22 मिनट आ जी टाइम बार बैठा माशाल्लाह, दूसरी फिर पहली च नहीं दूसरे च माशाल्लाह 7:30 बैठा से, पहली च 7:30 जेठ दी गल करन हां जी हां जी माशाल्लाह। जिदा नाम इदा खाली की नाम कहंदे से एक नंबर जी, एक नंबर है अच्छा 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 मैं माशाल्लाह ओदा ओसे ब्लड लाइन च भाई ओना दा माशाल्लाह। दोस्तों शौक ही जी ये माशाल्लाह जी वो ब्लड लाइन है माशाल्लाह, चेक कीजिए अभी मैंने वो फ्लैश ऑफ कर दिया, ये दोस्तों स्क्रीनशॉट लीजिए माशाल्लाह। कमाल की ब्लड लाइन और इसके रिंग भी कमाल के हैं दोस्तों। इस ब्लड लाइन की जो है वो मैंने बता दी है आपको, माशाल्लाह राणा साहब ने बताया है कि ये माशाल्लाह जेठ में 7:30 दूसरे दिन 8:22। अच्छा ये वही नहीं जिदा अगले दिन फिर पाता से बाजू ने चिड़ा सी ऐसे ब्लड चोई सी। अच्छा माशाल्लाह चिड़े ब्लड लाइन भी थोड़ी बड़ी मशहूर है। हाँ जी वो भी फिरोजपुरी टैडी, फिरोजपुरी टैडी ने माशाल्लाह सही सही माशाल्लाह बहुत अच्छा रिजल्ट ਉਹਨਾਂ ਦਾ ਵੀ ਰਿਹਾ ਮੇਰੇ ਖਿਆਲ ਜੇਠ ਦੇ ਵਿੱਚ ਜਦੋਂ ਕਬੂਤਰ। ਹਾਂਜੀ ਪਹਿਲੇ ਦਿਨ ਰਾਤ ਰਹਿ ਗਈ ਕਬੂਤਰੀ ਚਿੜਾ ਦਾ ਨਾਮ। ਅੱਛਾ ਹਾਂਜੀ ਉਹ ਪਹਿਲੇ ਦਿਨ ਰਾਤ ਰਹੀ, ਦੂਸਰੇ ਦਿਨ ਫਿਰ ਬਾਜ਼ੀ ਪਾਤੀ, ਦੂਸਰੇ ਫਿਰ 4 ਛੱਤੀਆਂ ਦੇ ਵਿੱਚ ਜੀ ਮਾਸ਼ਾਅੱਲਾ। ਇਹ ਮੇਰੇ ਖਿਆਲ ਉਹੀ ਬਾਜ਼ੀ ਹੈ ਜੇਠ ਦੀ ਬਾਜ਼ੀ ਸੀ, ਪਹਿਲਾਂ 2:30 ਦੂਸਰਾ 3:30 ਹਾਂਜੀ ਹਾਂਜੀ ਤੀਸਰਾ 5:00 ਚੌਥਾ ਮੈਂ 6:30 ਹਾਂਜੀ ਬਿਲਕੁਲ ਫਿਰ 7:15 ਬੈਠਾ ਸੀ ਫਿਰ ਮੈਂ ਇੱਕ ਰਾਤ ਰਹਿ ਗਿਆ ਸੀ ਜੀ ਜੀ ਉਹੀ ਬਾਜ਼ੀ ਉਹੀ ਬਾਜ਼ੀ ਮੇਰਾ ਖਿਆਲ ਇਹ ਉਦੋਂ ਦੀ ਗੱਲ ਹੈ ਕਿ ਜਦੋਂ ਲੋਕਾਂ ਛਿੱਕੇ ਮਾਰੇ ਸਨ ਹਾਂਜੀ ਹਾਂਜੀ 6-6 ਕਬੂਤਰ ਜਿਹੜੇ ਸਨ ਜੇਠ ਤੇ ਇੰਨੀ ਗਰਮੀ ਸੀ ਹਾਂਜੀ ਬੜੀ ਗਰਮੀ ਉਸ ਤਾਂ ਸੀਜ਼ਨ ਪਈ ਜੀ ਉਸ ਜੇਠ 'ਚ ਬੜੀ ਗਰਮੀ ਗਰਮੀ ਇਤਨੀ ਗਰਮੀ ਸੀ ਕਿ ਦੋਸਤੋ ਮੈਂ ਆਪਕੋ ਬਤਾਤਾ ਚਲੂੰ ਕਿ ਉਸ ਦਿਨ ਲੋਕੋਂ ਕੇ 6-6 ਕਬੂਤਰ ਜੋ ਹੈ ਵੋ ਘਰ ਨਹੀਂ ਥੇ ਆਏ ਜਿਨਕੇ ਬੈਠੇ ਉਹ ਸੁਬਹ 10:00 ਬੈਠ ਗਏ। ਅੱਛਾ ਭਾਈ ਸਜਾਦ ਇੱਕ ਮਿੰਟ ਦਰਾਣਾ
पिछले साल ना 2018 की गल है 2018 के 2019 की गल है जो तूफान काफ़ी चलिया सी 19 की गल है 2019 की गल है नहीं नहीं जेठ की चैंपियन होए से मेरा ख्याल 70 घंटे तो कुछ मिनट बने से बड़ा तूफान चलिया सी पहले दिन के चैंपियन सी जेठ से वे टूरनामेंट सन पहले दिन बहुत तूफान चलिया जो हाँ जो 70 घंटे तो मेरा कुछ मिनट बने सन हवा चलती रही से अच्छा उदो एक ऐलान के अता मोहम्मद गुजर साहब आ गए वीडियो देख के आ जाओ अता मोहम्मद साहब थोड़े ब्लड लाइन भी पूछना मैं जी ये दोस्तों अता मोहम्मद साहब अभी आने लगे ऊपर माशाल्लाह बड़ी अच्छे मिठू लाली साहब हैं पंजाब चैंपियन की छत पे इनकी जो ब्लैड लाइन है उन्होंने बड़ी परफॉर्मेंस दी है अच्छा उस दिन ना सजाद भाई मशवरे हुए सन कि सुबह मौसम बहुत ख़राब है माशाल्लाह तुसीं चैंपियन होए लेकिन तुसीं एक तारीख भी रकम कर दी कि सुबह तुसें ही कहा सी कि बाकी मकायदा तुसीं सारे नूं कहा कि यार शौक साबित है तो शौक खराब नहीं होना चाहिए इसलिए फिर तो रोक देनी चाहिए है बिल्कुल एक ही गल बात हुई सी हालांकि थोड़े कबूतर अच्छे सन तुहानू लालच भी सी हो गई बंदे तो मेरा जेने हुंदा है कि मुसबत तरीके ना शौक होए किसी ना ज्यादती नहीं होनी चाहिए सारा साल जिहड़ा ना शौकीन परवर कबूतर पालदे ने सांभदे ने मेहनत करदे ने इहनां दे उत्ते टाइम दिंदे ने तीन टाइम दे उत्ते इंसान नूं अपना नहीं सोचना चाहिए जिहड़े लोग दूसरे ना सोचदे ने तरक्की उही करदे ने सही माशाल्लाह ते असीं इंशाल्लाह सारी जिंदगी दूसरे दा अच्छा सोचिया है और अच्छे फैसले शहर च कीते ने कोई किसी गलत बयानी नहीं की है और इंशाल्लाह तआला सारी जिंदगी अच्छा ही शौक करांगे हालांकि तुसी सोच भी सकते कि यार साढ़े को परिंदे इतने अच्छे ने जारी गल माशाल्लाह जिन्ना ने मेरा ख्याल है उदन हवा तकरीबन 30 to 35 किलोमीटर सी उदी एवरेज सी हवा दी कि आंधी टाइप सी लोगों ने सुबह 5 बजे उड़ाए ने तो झंडी के कबूतर बैठे सन मैनू याद है झंडी के कबूतर लोगों ने बैठ काफ़ी कर एक बजे तो बाद बैठे माशाल्लाह बड़े अच्छे कबूतर सन लेकिन फिर भी तुसी सोचा कि नहीं यार शौक नू प्रेफर करना चाहिए शौक नू अगे लैके चलना चाहिए माशाल्लाह साहब बड़े अच्छे शौकीन है जिस तरह भी कोई मशवरा अच्छा देइए मान लेंगे तो साढ़े शहर से बड़ा अच्छा शौक हो रहा है कि साढ़े शहर से सब तो अच्छी गल इख्तलाफात नहीं है इस टाइम है जिम्मे कप्पा इख्तलाफात होंगे ने धड़े होंगे ने पार्टी होंगे ने साधन भी कट्ठ होया तो उस अच्छी गुफ्तगु हुई है तो इंशाला अच्छा ही फैसला होएगा वो भी थोड़ी इख्तलाफात तरीक है 24 to 28 का इंशाला तला बारे भी अच्छा रिजल्ट निकलेगा आदमी साड़ी तो शुरू तो कोशिश है कि शौक मुसबत होना चाहिए और कट्ठा होना चाहिए शौक कट्ठा बिल्कुल ऐसे तरह ही शौक नो अगे लेके जा जा काला कबूतर दा शौक कराना बच्चे दा जिहड़ा डाले अच्छा। ते काले च बनाया पैनो मान साहब वाले च अच्छा माशाल्लाह अब्दुल्ला फड़ी दे कट्ठा बंद कर ला उठाना चाहना अच्छा राणा जी अपने यासर खान साहब फरुखाबाद चैंपियन सलाम कह रहे ने तुहाडा हाल चाल पुछन दे ने मेहरबानी खान साहब की हाल जे सेहत भी ठीक जे राणा साहब दी सलाम दे खान साहब जी अनी राणा साहब दा भी लिखया उन्होंने कि जी राणा साहब को जी सलाम यासर खान साहब जी वालेकुम सलाम जी खान साहब सऊदी तो भाई ने एक वो भी तुहानू सलाम कह रहे ने माशाल्लाह वालेकुम सलाम जी काफी दोस्त ये माशाल्लाह 200 बच्चे ये दोस्तों मैं आपको बताता चाहूँ अब्दुल्ला बिरक साहब माशाल्लाह अपने उस्ताद के पास बहुत मेहनत कर रहे हैं और इसी छत से इस मरतबा चित्र का शौक कर रहे हैं बाकी बैसाख जेठ तो अपनी छत से ही करेंगे ये हनुमान बड़ा साहब की ब्रीड है जी ये दोस्तों इसका स्क्रीन शॉट दीजिए थोड़ा रोशन ये दोस्तों ये हनुमान भट्ट साहब सियालकोट स्वीट वाले ये कल बच्चा जो है ना दूसरी फितर जो है जी इसने पूरे अंधेरे में बैठने का मजारा किया और बताया कि अकल कितनी है इसमें माशाल्लाह ये 200 पारे इसके अली अली भाई ब्रीडर कबूतर यहाँ पे नहीं है ब्रीडर सारे कबूतर इनके घर हैं और जो बड़े कबूतर हैं वो नीचे परपटाई की हुई है इसलिए आपको बच्चों का शौक करवा रहा हूँ ये जी सलारा जो 2012 में उड़ा है ना अच्छा ये जिसकी नीचे बात हो रही है 25 नंबर ब्रीड है जी डब वाले वो उसका बेटा जो इसका बात है जी सलारे का माशाल्लाह
ਅੱਖ ਸਹੀ ਨਹੀਂ ਆਉਣ ਦੀ ਮਾਤਾ ਸਹੀ ਆ ਰਹੀ ਮਾਸ਼ਾਅੱਲਾ ये दोस्तों देखिए दाने का सिस्टम अभी चल रहा है जी अब्दुल्ला जी इतने रहने को तुम को फायदा भी हो रहा है कनाली आनी उ तो दौड़ गया थले ये सेटअप है माशाल्लाह जी शबाद अहमद साहब मेरा व्हाट्सएप नंबर आपको मेरे वो पेज पे ले लें जी बहुत शुक्रिया पेज से ले लें तो आप मेरे व्हाट्सएप पे आइए मैं ना आपको फिर इसके बारे में जो मुकम्मल डिटेल है वो मैं दे दूँगा ये 200 रात की तैयारी है माशाल्लाह 10 बच्चे जो हैं 10 बच्चे माशाल्लाह जो अंधेरे में बैठे हैं माशाल्लाह 5 बच्चे तो जो थे वो मेरी वीडियो बनाने से पहले मगरिब से पहले बैठे तो मैं दोस्तों को दिखा रहा था कि कैसे बच्चे जो लाइटिंग में लगाए जाते हैं माशाल्लाह जी दोस्तों ये था आज का शौक उस्ताद सजाद गुजर साहब सुल्तान सुई गैस वाले और राणा खालिद साहब माशाल्लाह चैम्पियन ऑफ द चैम्पियन है शेखुपुरा के तो दोस्तों अभी मुझे इजाज़त दीजिए अपनी दुआ में याद रखिए इंशाल्लाह फिर किसी दिन आपके साथ लाइव टच होंगे किसी चैम्पियनशिप से तो तब तक के लिए अपनी दुआ में मुझे याद रखिए शाहिद नवाज साहब न्यूयॉर्क से इस वक्त साहब हैं साथ है मेरे शाहिद भाई ज़रा शुरू से वीडियो देखें इंशाल्लाह बहुत सारी मालूम मिलेंगी जी खालिद मसूद गुजर फ्राम चक 84 TDA जो दोस्तों अभी मुझे इजाज़त दीजिए अपनी दुआ में याद रखिए अल्लाह नेगेला।